ਇਹਨਾਂ ਸ਼ਹਿਰ ਵਾਲਿਆਂ ਨੇ ਨਾ ਉੱਥੇ ਗੁਰਦੁਆਰੇ ਦੇ ਸਾਹਿਬ ਥੱਲੇ ਉਹ ਕ੍ਰਮੇਸ਼ਨ ਗਰਾਊਂਡ ਜਿਹੜੀ ਹੈ ਉੱਥੇ ਬਣਾਈ ਮੁਰਦਾ ਸਾੜਨ ਵਾਸਤੇ। ਆਮ ਸੰਸਕਾਰ ਜਿਹੜਾ ਸੀ ਨਾ ਜਾ ਕੇ ਉਹ ਦਰਿਆ ਦੇ ਕੰਢੇ ਤੇ ਕਰਦੇ ਸੀ। ਫਿਰ ਇਹਨਾਂ ਸੋਚਿਆ ਵੀ ਇੱਥੇ ਕੋਈ ਪਰਮਾਨੈਂਟ ਬਣਾਈਏ ਤੇ ਉਹ ਜਿਹੜਾ ਗੁਰਦੁਆਰੇ ਦੇ ਥੱਲੇ ਹੈ ਨਾ ਥਾਂ ਉੱਥੇ ਉੱਚੀ ਟਿੱਬੀ ਵੇਖ ਕੇ ਨਾ ਤੇ ਇਹਨਾਂ ਨੇ ਸਿਲੈਕਸ਼ਨ ਕੀਤੀ ਵੀ ਇੱਥੇ ਬਣਾ ਦੀ ਕਿ ਗੁਰਦੁਆਰਾ ਸਾਹਿਬ ਇੱਥੇ ਲੰਗਰ ਹੁੰਦਾ ਹੈ, ਗੁਰਪੁਰਬ ਮੰਨਦਾ ਹੈ। ਕੀ ਪਤਾ ਕਿਸੇ ਵੇਲੇ ਡੈਥ ਹੋ ਜਾਣੀ, ਤੁਸੀਂ ਇੱਥੇ ਆਣ ਕੇ ਸਾੜੋ ਤੇ ਉੱਥੇ ਧੂਆਂ ਜਾਂਦਾ ਗੁਰਦੁਆਰਾ ਸਾਹਿਬ ਤੇ ਮਾੜੀ ਗੱਲ ਹੈ। ਤੁਸੀਂ ਹੋਰ ਥਾਂ ਬਣੀਆਂ ਨੇ ਉੱਥੇ ਜਾ ਕੇ ਬਣਾ ਲਓ, ਗੁਰਦੁਆਰੇ ਦੇ ਅਗਲੇ ਪਾਸੇ ਬਣਾ ਲਓ ਜਾ ਕੇ, ਜਾਂ ਪਿਛਲੇ ਪਾਸੇ ਜਾ ਕੇ ਬਣਾ ਲਓ। ਲੇਕਿਨ ਉਹ ਨਹੀਂ ਮੰਨੇ। ਮੈਂ ਆਣ ਕੇ ਵੇਖਿਆ ਭਈ ਉਹਦੇ ਪੱਥਰਾਂ ਦੀ ਚਿਣਾਈ ਕਰਦੇ ਨੇ ਪਹਾੜ 'ਚ, ਉਹ ਕਰ ਦਿੱਤੀ। ਮੈਂ ਤੇ ਇਹਦੇ ਨਾਲ ਬੜਾ ਗਲਤ ਕੰਮ ਕੀਤਾ। ਮੈਂ ਰਾਤ ਨੂੰ ਨਾ ਉੱਠ ਕੇ ਨਾ ਇੱਕ ਕਿਰਪਾਨ ਲੈ ਕੇ ਨਾ ਸ੍ਰੀ ਸਾਹਿਬ ਤੇ ਮੈਂ ਉਹ ਜਿਹੜੀ ਕੰਧ ਜਿਹੜੀ ਸੀ ਨਾ ਉਹ ਸਾਰੀ ਢਾਹ ਦਿੱਤੀ। ਕੋਈ ਇੱਕ ਦੀ ਡੈਥ ਹੋਈ, ਇਹ ਲਿਆਏ ਤੇ ਮੈਂ ਇਹਨਾਂ ਨੂੰ ਜਾ ਕੇ ਨਾ ਥੱਲੇ ਕਿਹਾ ਤੇ ਵੀ ਤੁਸੀਂ ਮੈਂ ਇੱਥੇ ਨਾ ਸਾੜੋ, ਸਾਨੂੰ ਕਮਿਸ਼ਨ ਸਾਹਿਬ ਨੇ ਸਟੇ ਦਿੱਤਾ ਹੈ, ਇੱਥੇ ਕੋਈ ਡੈੱਡ ਬਾਡੀ ਸਾੜ ਨਹੀਂ ਸਕਦਾ। ਉਹ ਕਹਿਣ ਲੱਗੇ ਇਹਨੂੰ ਵੀ ਫੜ ਕੇ ਤੇ ਸਾੜ ਦਿਓ। ਮੈਂ ਚਲ ਗਿਆ, ਮੈਂ ਇਹਨਾਂ ਨਹੀਂ ਮੰਨਣਾ ਹੈਗਾ। ਮੈਂ ਜਾ ਕੇ ਉੱਤੇ ਨਾ ਪੱਥਰ ਚਲਾਉਣੇ ਸ਼ੁਰੂ ਕਰ ਦਿੱਤੇ ਤੇ ਉਹ ਲੋਕੀ ਜਿਹੜੇ ਸਾਹਿਬ ਭੱਜ ਗਏ। ਮਹਾਰਾਜ ਨੇ ਮਦਦ ਕੀਤੀ। ਇੱਕ ਮਖੀਰ ਸੀ ਗੁਰਦੁਆਰੇ ਲੱਗਾ ਸੀ ਰਸਤੇ 'ਚ, ਉਹ ਉੱਡ ਗਿਆ ਤੇ ਉਹ ਇਹਨਾਂ ਦੇ ਸਾਰਿਆਂ ਦੇ ਪੈ ਗਿਆ। ਉਹਨਾਂ ਬੁਰੀ ਕੀਤੀ ਇਹਨਾਂ ਨਾਲ। ਇਹ ਜੀ ਡੈੱਡ ਬਾਡੀ ਛੱਡ ਕੇ ਨਾ ਤੇ ਦਰਿਆ ਨੂੰ ਭੱਜ ਗਏ। ਜਿੱਥੇ ਵੀ ਮੈਨੂੰ ਇਹ ਸ਼ਹਿਰ ਵਾਲੇ ਮਿਲੇ ਨਾ ਜਿਹੜੇ ਇਹ ਬਹੁਤ ਵਾਰ, ਮੈਂ ਜਾ ਕੇ ਤੇ ਇੱਕ ਨਾ ਲਲਕਾਰਾ ਮਾਰਿਆ ਤੇ ਨਾਲ ਗਾਲ ਕੱਢੀਆਂ ਨਾਲ। ਮੈਂ ਤੁਹਾਨੂੰ ਵੇਖ ਲਾਂਗੇ ਜਦੋਂ ਤੁਹਾਡੇ ਟਰੱਕ ਤੇ ਉੱਧਰ ਜਾਣੇ ਨੇ ਨਾ ਪੰਜਾਬ ਵੱਲ, ਫਿਰ ਤੁਹਾਨੂੰ ਬੰਦਾ ਬਣਾਵਾਂਗਾ ਮੈਂ। ਇੱਕ ਅਗਸਤ ਤੇ 1978 ਨੂੰ ਮੈਂ ਉੱਥੇ ਜਾਣ ਕੀਤਾ। ਉੱਥੇ ਹੀ ਮੇਰੀ ਪੋਸਟਿੰਗ ਹੋਈ ਹੈ ਤੇ ਉੱਥੇ ਮੇਰੀ ਰਿਟਾਇਰਮੈਂਟ ਹੋਈ ਹੈ। 2000 'ਚ ਮੇਰੀ ਰਿਟਾਇਰਮੈਂਟ ਹੋਈ ਹੈ, 12/2/2000 'ਚ। ਅਤੇ 1978 ਨੂੰ ਮੈਂ ਇੱਥੋਂ ਬੱਸ ਚੜ੍ਹਿਆ ਅਤੇ ਮੈਨੂੰ ਇੱਥੇ ਗਗਰੇਟ ਹੈ, ਉੱਥੋਂ ਮੈਂ ਬੱਸ ਹਮੀਰਪੁਰ ਦੀ ਫੜੀ ਹੈ ਅਤੇ ਰਸਤੇ 'ਚ ਫਿਰ ਉਹ ਨਦੌਣ ਆਉਂਦਾ ਨਾ, ਉੱਥੇ ਉਤਰਿਆ। ਮੈਨੂੰ ਹਨੇਰਾ ਪੈ ਗਿਆ ਕਾਫੀ। ਅੱਛਾ, ਬਾਜ਼ਾਰ 'ਚੋਂ ਲੰਘਿਆ ਅਤੇ ਮੈਂ ਉੱਥੋਂ ਕਿਸੇ ਨੂੰ ਪੁੱਛਿਆ ਵੀ ਮੈਂ ਗੁਰਦੁਆਰਾ ਸਾਹਿਬ ਮੈਂ ਜਾਣਾ। ਉਹ ਨਾ ਉਹਨਾਂ ਨੇ ਨਾ ਮੈਨੂੰ ਕਿਹਾ ਵੀ ਉਹ ਮੈਨੂੰ ਘਰ ਲੈ ਗਿਆ। ਬੰਦਾ ਗੁਰਮੁਖ ਸੀ, ਵਾਹ ਵਾਹ ਚੰਗਾ। ਘਰ ਲੈ ਕੇ ਮੈਨੂੰ ਚਾਹ ਬਣਾਈ ਉਹਨੇ, ਪੀਤੀ ਅਤੇ ਮੇਰੇ ਨਾਲ ਮੇਰੇ ਫਿਰ ਗੁਰਦੁਆਰੇ ਸੱਜਣ ਗਿਆ ਮੈਨੂੰ। ਹੁਣ ਹਨੇਰਾ ਸੀ ਅਤੇ ਮੈਂ ਉਪਰਾ ਸੀ, ਮੈਨੂੰ ਪਤਾ ਹੀ ਨਹੀਂ ਸੀ ਹੈਗਾ ਨਾ। ਮੈਂ ਕਿਹਾ ਉਹਦੇ ਛੱਡ ਕੇ ਆਇਆ। ਉੱਥੇ ਫਿਰ ਗ੍ਰੰਥੀ ਸੀ ਇੱਕ, ਉਹ ਸਵੇਰੇ ਮੈਂ ਵੇਖਿਆ ਅਤੇ ਉਹਨੇ ਸੁੱਖ ਆਸਣ ਕੀਤਾ ਅਤੇ ਉਹਨੇ ਮਹਾਰਾਜ ਦਾ ਸੁੱਖਾਂ ਨੇ ਪੁੱਠਾ ਕੀਤਾ। ਉਹਨੂੰ ਪਤਾ ਹੀ ਨਹੀਂ ਸੀ ਹੈਗਾ। ਉੱਥੇ ਦੀ ਉਦੋਂ ਲੋਕਲ ਕਮੇਟੀ ਸੀ, ਐਡਮਿਨਿਸਟ੍ਰੇਸ਼ਨ ਜਿਹੜਾ ਸੀ ਨਾ ਉਹ ਲੋਕਲ ਕਮੇਟੀ ਕਰਦੀ ਸੀ, ਕਿਉਂਕਿ ਉਹ ਗੁਰਦੁਆਰਾ ਜਿਹੜਾ ਸੀ ਨਾ ਇਹ ਦੋ ਕਿਸਮ ਦੇ ਗੁਰਦੁਆਰਿਆਂ ਦੇ ਹੁੰਦੇ ਨੇ। ਇੱਕ 85 ਦਫਾ ਦਾ, 85 ਦਫਾ ਦੇ ਉਹ ਗੁਰਦੁਆਰੇ ਨੇ, ਜਿਵੇਂ ਦਰਬਾਰ ਸਾਹਿਬ, ਆਨੰਦਪੁਰ ਸਾਹਿਬ ਵੱਡੇ ਜਿਹੜੇ ਇਹ 11 ਗੁਰਦੁਆਰੇ ਸੀ ਜਿਹੜੇ ਇਹ 85 'ਚ ਸੀ। ਇਹ ਸਿੱਧੇ ਸ਼੍ਰੋਮਣੀ ਕਮੇਟੀ ਦੇ ਅੰਡਰ ਸੀ। ਅਤੇ ਦੂਸਰੇ ਜਿਹੜੇ ਇਤਿਹਾਸਕ ਗੁਰਦੁਆਰੇ ਸੀ ਨਾ ਉਹ 87 ਦੇ ਅੰਦਰ ਸੀ। ਉਹਨੂੰ 87 ਦਫਾ ਵਾਲੇ ਕਹਿੰਦੇ ਸੀ। ਉਹਨਾਂ ਦਾ ਡਿਪਾਰਟਮੈਂਟ ਵੱਖਰੇ ਸੀ। ਇੱਕ ਅਸਿਸਟੈਂਟ ਸੈਕਟਰੀ ਜਿਹੜਾ ਸੀ ਉਹਦਾ ਇੰਚਾਰਜ ਸੀ। ਹਾਂਜੀ, ਇੱਕ ਸਾਲ ਬਾਅਦ ਉੱਥੇ ਇੱਕ ਬੜੀ ਇੰਸੀਡੈਂਟ ਜਿਹੜੀ ਸੀ ਉਹ ਵਾਪਰੀ। ਉਹ ਕੀ ਸੀ, ਇਹਨਾਂ ਸ਼ਹਿਰ ਵਾਲਿਆਂ ਨੇ ਨਾ ਉੱਥੇ ਗੁਰਦੁਆਰੇ ਦੇ ਸਾਹਿਬ ਥੱਲੇ, ਤੁਸੀਂ ਗਏ ਹੋਗੇ ਉੱਥੇ ਹੋਣਾ ਹੈ ਜੇ ਉਹ ਦੂਜਾ ਇੱਕ ਛੱਡ ਗਿਆ, ਉਹ ਕ੍ਰਮੇਸ਼ਨ ਗਰਾਊਂਡ ਜਿਹੜੀ ਹੈ ਉੱਥੇ ਬਣਾਈ। ਹਾਂਜੀ, ਮੁਰਦਾ ਸਾੜਨ ਵਾਸਤੇ। ਇਹ ਜਦੋਂ ਬਾਰਿਸ਼ਾਂ ਹੋਣੀਆਂ ਦਰਿਆ 'ਚ ਪਾਣੀ ਉਦੋਂ ਆਉਣਾ, ਦਰਿਆ ਪਾਣੀ ਭਰ ਜਾਣਾ ਅਤੇ ਇੱਕ ਦੋ ਦਿਨ ਰਹਿਣਾ ਅਤੇ ਫਿਰ ਪਾਣੀ ਲੈ ਜਾਂਦਾ ਹੁੰਦਾ ਸੀ। ਆਮ ਸੰਸਕਾਰ ਜਿਹੜਾ ਸੀ ਨਾ ਜਾ ਕੇ ਉਹ ਦਰਿਆ ਦੇ ਕੰਢੇ 'ਤੇ ਕਰਦੇ ਸੀ। ਫਿਰ ਇਹਨਾਂ ਸੋਚਿਆ ਵੀ ਇੱਥੇ ਕੋਈ ਪਰਮਾਨੈਂਟ ਬਣਾਈਏ ਅਤੇ ਉਹ ਜਿਹੜਾ ਗੁਰੂ ਸਾਹਿਬ ਦੀ ਜਿਹੜਾ ਗੁਰਦੁਆਰੇ ਦੇ ਥੱਲੇ ਹੈ ਨਾ ਥਾਂ, ਉਹ ਗੁਰਦੁਆਰੇ ਸਾਹਿਬ ਦਾ ਹੈ। ਉੱਥੇ ਉੱਚੀ ਟਿੱਬੀ ਵੇਖ ਕੇ ਨਾ ਤੇ ਇਹਨਾਂ ਨੇ ਸਿਲੈਕਸ਼ਨ ਕੀਤੀ ਵੀ ਇੱਥੇ ਬਣਾ ਦਈਏ।
ਅਸੀਂ ਕਿਹਾ ਇੱਕ ਤਾਂ ਪਹਿਲੀ ਗੱਲ ਇਹ ਹੈਗੀ ਥਾਂ ਗੁਰਦੁਆਰਾ ਸਾਹਿਬ ਦੀ, ਤੁਸੀਂ ਪਟਵਾਰੀ ਨੂੰ ਕਰਕੇ ਵੇਖ ਲਿਓ। ਦੂਸਰੀ ਗੱਲ, ਜੇ ਨਹੀਂ ਵੀ ਥਾਂ ਹੈਗੀ ਗੁਰਦੁਆਰਾ ਸਾਹਿਬ ਦੀ, ਅਤੇ ਜਿਸ ਮਲਕੀਅਤ ਦੇ ਅੱਗੇ ਕੋਈ ਸ਼ਾਮਲਾਟ ਹੁੰਦੀ ਹੈ ਨਾ, ਇਹ ਕਬਜ਼ਾ ਉਹਦਾ ਹੁੰਦਾ ਹੈ, ਨਾ ਕਿ ਕਿਸੇ ਤੀਜੇ ਬੰਦੇ ਦਾ ਆਣ ਕੇ ਛੱਡਦਾ ਉਹ ਆਣ ਕੇ ਇੱਥੇ ਬਲ ਸਕਦਾ, ਕਿਉਂਕਿ ਸਾਡੀ ਪਹਿਲੀ ਇਹ ਨਾਲ ਲੱਗਦੀ। ਜੇ ਮਤਲਬ ਨਹੀਂ ਤੁਸੀਂ ਸਮਝਦੇ ਬਈ ਇਹ ਗੁਰਦੁਆਰੇ ਦਾ ਨਹੀਂ ਹੈਗਾ, ਅਤੇ ਫਿਰ ਵੀ ਸਾਡਾ ਕਬਜ਼ਾ, ਅਸੀਂ ਇੱਥੇ ਨਹੀਂ ਬਣ ਦੇਣਾ। ਮੈਂ ਆਪਾਂ ਨੂੰ ਇਹ ਇਤਰਾਜ਼ ਕਰਦੇ ਸੀ ਕਿ ਗੁਰਦੁਆਰਾ ਸਾਹਿਬ ਇੱਥੇ ਲੰਗਰ ਹੁੰਦਾ ਹੈ, ਗੁਰਪੁਰਬ ਮੰਨਦਾ ਹੈ, ਤੁਸੀਂ ਕੋਈ ਡੈੱਡ ਬਾਡੀ ਦਾ ਹੁਣ ਕੀ ਪਤਾ ਕਿਸੇ ਵੇਲੇ ਡੈਥ ਹੋ ਜਾਣੀ, ਤੁਸੀਂ ਇੱਥੇ ਆਣ ਕੇ ਸਾੜੋ ਅਤੇ ਉੱਥੇ ਧੂੰਆਂ ਜਾਂਦਾ ਉੱਥੇ ਗੁਰਦੁਆਰਾ ਸਾਹਿਬ, ਅਤੇ ਮਾੜੀ ਗੱਲ ਹੈ। ਤੁਸੀਂ ਜਾਂ ਤਾਂ ਹੋਰ ਦਰਿਆ ਦੇ ਆਲੇ ਦੁਆਲੇ ਹੋਰ ਕੋਈ ਥਾਂ ਨਾ ਹੋਵੇ ਵੀ ਇੱਥੇ ਹੀ ਬਣਾਉਣਾ, ਫਿਰ ਤਾਂ ਤੁਸੀਂ ਇਹ ਕਰੋ, ਤੁਸੀਂ ਹੋਰ ਥਾਂ ਬੜੀਆਂ ਨੇ ਉੱਥੇ ਜਾ ਕੇ ਬਣਾ ਲਓ, ਗੁਰਦੁਆਰੇ ਦੇ ਅਗਲੇ ਪਾਸੇ ਬਣਾ ਲਓ ਜਾ ਕੇ, ਹੈਂ, ਜਾਂ ਪਿਛਲੇ ਪਾਸੇ ਜਾ ਕੇ ਬਣਾ ਲਓ। ਲੇਕਿਨ ਉਹ ਨਹੀਂ ਮੰਨੇ। ਹਾਂਜੀ, ਉਹਨਾਂ ਨੇ ਉੱਥੇ SDO ਸੀ ਇਰੀਗੇਸ਼ਨ ਦਾ, ਉਹਨੂੰ ਲਿਆ ਕੇ ਨਕਸ਼ਾ ਬਣਾ ਕੇ ਅਤੇ ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਕੰਮ ਸ਼ੁਰੂ ਕੀਤਾ, ਮੈਂ ਰੱਬੋਂ ਹੀ ਫਿਰ ਇੱਧਰ ਆਇਆ ਸੀ। ਜਦੋਂ ਮੈਂ ਗਿਆ ਤਾਂ ਇਹਨਾਂ ਨੇ ਵਾਹਵਾ ਜਿਹੜੀ ਫਾਊਂਡੇਸ਼ਨ ਜਿਹੜੀ ਸੀ ਨਾ ਉਹ ਕਰ ਦਿੱਤੀ ਪੱਥਰਾਂ ਨਾਲ, ਉਹਦੇ ਪੱਥਰਾਂ ਦੀ ਚਿਣਾਈ ਕਰਦੇ ਨੇ ਪਹਾੜ 'ਚ, ਉਹ ਕਰ ਦਿੱਤੀ। ਮੈਂ ਆਣ ਕੇ ਵੇਖਿਆ ਬਈ, ਮੈਂ ਤਾਂ ਇਹਨਾਂ ਬੜਾ ਗਲਤ ਕੰਮ ਕੀਤਾ ਹੈ। ਮੈਂ ਰਾਤ ਨੂੰ ਨਾ ਉੱਠ ਕੇ ਨਾ ਕਿਰਪਾਨ ਲੈ ਕੇ ਨਾ ਸ੍ਰੀ ਸਾਹਿਬ, ਅਤੇ ਮੈਂ ਉਹ ਜਿਹੜੀ ਸਾਂਝੀ ਸੀ ਨਾ ਕੰਧ ਜਿਹੜੀ ਸੀ ਨਾ ਉਹ ਸਾਰੀ ਢਾਹ ਦਿੱਤੀ, ਅਤੇ ਸਵੇਰੇ ਲੱਲਾ ਹੋਈ ਬਾਜ਼ਾਰ 'ਚ ਜੀ ਉਹਨੇ ਜੀ ਢਾਹ ਦਿੱਤਾ। ਇੱਦਾਂ ਉਹਨੇ ਨਾ 2-3 ਦਿਨ ਉਹ ਕਰਦੇ ਰਹੇ ਵੀ ਉਹ ਬਣਾਉਂਦੇ ਰਹੇ ਅਤੇ ਮੈਂ ਢਾਂਦਾ ਰਿਹਾ। ਫਿਰ ਇੱਕ ਦਿਨ ਮੈਂ ਉੱਥੇ ਹਮੀਰਪੁਰ ਗਿਆ, ਉੱਥੇ ਇੱਕ ਠੇਕੇਦਾਰ ਸੀ, ਉਹਦੇ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਯਾਰ ਮੈਨੂੰ ਇੱਕ ਦੋ ਬੰਦਾ ਤਾਂ ਦਿਓ, ਤੁਸੀਂ ਇਕੱਲੇ ਕੋਲ ਉਦੋਂ ਨਹੀਂ ਢਹਿੰਦੀ ਹੁੰਦੀ। ਅਤੇ ਉਹਨੇ ਫਿਰ ਆਪਣਾ ਇੱਕ ਮੁੰਡਾ ਚੰਗਾ ਤਕੜਾ ਜਿਹੜਾ ਸੀ ਨਾ ਉਹ ਦਿੱਤਾ। ਅਸੀਂ ਦੋ ਜਣੇ ਫਿਰ ਉੱਠਣਾ ਅਤੇ ਢਾਹ ਦੇਣੀ। ਅਖੀਰ ਮੈਂ ਫਿਰ ਇੱਧਰ ਆਇਆ ਸੀ ਅੰਮ੍ਰਿਤਸਰ, ਅਤੇ ਉਹਨਾਂ ਨੇ ਮਿਸਤਰੀ ਚੰਗਾ ਲਾ ਕੇ ਨਾ ਸਾਰੇ ਉਸਾਰੀ ਕਰ ਦਿੱਤੀ ਅਤੇ ਸ਼ੈੱਡ ਬਣਾ ਦਿੱਤਾ। ਮੈਂ ਆਣ ਕੇ ਅਤੇ ਇੱਥੇ ਦਾ ਜਿਹੜਾ ਸਾਡਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਨਾ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਇਹ ਗੱਲ ਹੈ। ਉਹ ਵੀ ਗਿਆ ਮੇਰੇ ਨਾਲ ਉੱਥੇ ਅੰਮ੍ਰਿਤਸਰ, ਸੈਕਟਰੀ ਸਾਹਿਬ ਨੂੰ ਮਿਲੇ। ਗਿਆਨੀ ਭਰਪੂਰ ਸਿੰਘ ਸੀ ਉਦੋਂ ਸੈਕਟਰੀ, ਉਹਦੇ ਨਾਲ ਗੱਲ ਕੀਤੀ। ਉਹਨੇ ਕਿਹਾ ਵੀ ਅੱਛਾ ਬੰਦੇ ਚਾਹੀਦੇ ਤੁਹਾਨੂੰ। ਫਿਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਕਹਿੰਦਾ ਨਹੀਂ ਬੰਦੇ ਦੀ ਕੋਈ ਕੋਲ ਨਹੀਂ, ਬੰਦਾ ਮੈਂ ਇੱਥੇ ਆਪਣੇ ਇਲਾਕੇ 'ਚ ਇਕੱਠੇ ਕਰ ਲਾਂਗਾ। ਫਿਰ ਅਸੀਂ ਦਿਨ ਫਿਕਸ ਕੀਤਾ 5 ਅਗਸਤ ਅਤੇ 1979 ਨੂੰ। ਮੈਨੂੰ ਉਹ ਕਹਿਣ ਲੱਗੇ ਵੀ ਅਸੀਂ ਆ ਜਾਵਾਂਗੇ ਅਤੇ ਤੁਸੀਂ ਸਾਡਾ ਲੰਗਰ ਬਣਾ ਛੱਡਣਾ। ਅਸੀਂ ਤਿੰਨੇ ਜਣੇ, ਮੈਂ ਤੇ ਮੀਆਂ ਬੀਬੀ ਘਰ ਵਾਲੀ, ਅਤੇ ਇੱਕ ਉੱਥੇ ਰੇਂਜਰ ਸੀ, ਉਹਨੂੰ ਮੈਂ ਕਿਹਾ, ਉਹ ਸਰਦਾਰ ਸੀ, ਉਹਨੇ ਮੈਨੂੰ ਆਪਣਾ ਪੀਣ ਦੇ ਦਿੱਤਾ। ਹੋਰ ਕਿਸੇ ਤੀਜੇ ਬੰਦੇ ਨੂੰ ਅਸੀਂ ਨਹੀਂ ਦੱਸਿਆ ਗਾ। ਅਸੀਂ 30-40-50 ਬੰਦਿਆਂ ਦੀ ਲੰਗਰ ਬਣਾ ਛੱਡਿਆ। ਲੰਗਰ ਬਣਾ ਕੇ ਤਾਂ ਅਸੀਂ ਉਡੀਕਦੇ ਰਹੇ। ਜਿਉਂ ਉਡੀਕਦੇ ਰਹੇ ਅਤੇ ਉਹ ਤਕਰੀਬਨ 10 ਕੁ ਵਜੇ ਆਏ। ਇੱਕ ਤਾਂ ਉਹ ਉੱਥੇ ਉਹਦੇ ਕੋਲ ਰਸਤਾ ਭੁੱਲ ਗਿਆ ਸੀ, ਉਹ ਆਪਣਾ ਜਿਹੜਾ ਮੈਂਬਰ ਸਾਹਿਬ। ਚਲੋ ਮੈਂ ਅਗਾਂਹ ਹੋ ਕੇ ਵੇਖਿਆ ਅਤੇ ਮੈਂ ਕਿਹਾ ਵੀ ਹੁਣ ਆ ਗਿਆ ਨਾ। ਉਹਨਾਂ ਨੂੰ ਲੰਗਰ ਛਕਾਇਆ ਅਤੇ ਉਹਨਾਂ ਨੂੰ ਮੌਕਾ ਦੱਸਿਆ ਵੀ ਇਹ ਵੇਖ ਇਹਨੇ ਕੀਤਾ ਹੈ। ਉਹਨਾਂ ਨੂੰ ਮੈਂ ਇੱਕ ਕਿਹਾ ਵੀ ਇੱਕ ਗੱਲ, ਉਹਨਾਂ ਕੋਲ ਰਾਈਫਲਾਂ ਵੀ ਸੀ, ਸਾਰਾ ਅਸਲਾ ਸਭ ਇੰਤਜ਼ਾਮ ਕਰਕੇ ਗਏ ਸੀ। ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਦੇ ਜੇਕਰ ਅਸੀਂ ਸ਼ਾਂਤੀ ਨਾਲ ਸਾਡਾ ਕੰਮ ਹੋ ਜਾਏ ਤਾਂ ਸਾਨੂੰ ਗੋਲੀ ਨਹੀਂ ਚਲਾਉਣ ਦੀ ਲੋੜ।
ਤੁਸੀਂ ਮੇਰੇ ਤੋਂ ਬਗੈਰ, ਮੈਂ ਕਹਿਣ ਤੋਂ ਬਗੈਰ ਗੋਲੀ ਨਹੀਂ ਚਲਾਣੀ। ਗੋਲੀ ਇਹ ਜਦੋਂ ਆਖਰੀ ਹੁੰਦਾ ਨਾ ਵੀ ਰਿਸਕ ਹੁੰਦਾ, ਉਦੋਂ ਅਸੀਂ ਆਪਾਂ ਕਰਨੀ ਹੈ। ਔਰ ਮੈਂ ਕਹਾਂਗਾ ਤਾਂ ਗੋਲੀ ਚਲਾਣੀ ਤੁਸੀਂ। ਉਹ ਕਹਿੰਦੇ ਠੀਕ ਹੈ। ਮੈਂ ਮੈਂਬਰ ਸਾਹਿਬ ਨੂੰ ਕਹਿ ਦਿੱਤਾ, ਜਿਹੜੇ ਦੂਜੇ ਸੀ ਜਿਨ੍ਹਾਂ ਕੋਲ ਗੰਨਾ ਸੀ ਉਹਨਾਂ ਵੀ ਕਹਿ ਦਿੱਤਾ। ਬੰਦੇ ਗਏ ਜੀ, 25-30 ਬੰਦੇ ਗਏ। ਉਹਨਾਂ ਨੇ ਉਹ ਜਿਹੜੇ ਗਾਰਡਰ ਸੀ ਨਾ, ਉੱਤੇ ਸ਼ੈੱਡ ਬਣਾਇਆ ਸੀ ਨਾ, ਗਾਰਡਰ ਉੱਤੇ ਚੌਂ ਪਾਸਿਆਂ 'ਤੇ ਉੱਤੇ ਲਿਜਾ ਕੇ ਉਹ ਰੱਸੇ ਲੈ ਕੇ ਨਾ ਫੜ ਕੇ ਅਤੇ ਉਹਨਾਂ ਨੂੰ ਐਂ ਜਿਵੇਂ ਗੰਨਿਆਂ ਵਾਂਗੂ ਮਰੋੜੀ ਦਾ ਨਾ, ਇਹਨੇ ਇੱਦਾਂ ਮਰੋੜ ਦਿੱਤੇ ਉਹਨਾਂ ਨੂੰ, ਜਿਵੇਂ ਗੰਢਾ ਨਿਚੋੜੀ ਦਾ ਨਾ ਤਾਂ ਟੁੱਟਦਾ ਨਹੀਂ ਹੈਗਾ, ਅਤੇ ਲੇਕਿਨ ਰਸ ਜਿਹੜਾ ਚੋ ਜਾਂਦਾ। ਇੱਦਾਂ ਇਹਨਾਂ ਨੂੰ ਜਿਹੜਾ ਗਾਰਡ ਜਿਹੜੇ ਨੇ ਇੱਦਾਂ ਇਹਨਾਂ ਨੂੰ ਲੁਕਾ ਦਿੱਤਾ ਅਤੇ ਜਿਹੜੇ ਟੀਨਾਂ ਨੇ ਉਸੇ ਦਰਿਆ 'ਚ ਸੁਟਾ ਦਿੱਤੇ। ਅੱਛਾ, ਉਸ ਤੋਂ ਬਾਅਦ ਇਹ 2 ਵੱਜ ਗਏ, ਉਹ ਤਿਆਰੀ ਕਰਨ ਲੱਗ ਗਏ। ਇਹ ਮੇਰੇ ਘਰ ਵਾਲੀ ਵੀ ਕਹਿਣ ਲੱਗੀ, ਇਹ ਵੀ ਡਰਨ ਲੱਗੀ। ਮੈਂ ਕਿਹਾ ਤੂੰ ਵੀ ਇਹਨਾਂ ਨਾਲ ਬਹਿ ਟਰੱਕ 'ਤੇ ਤੂੰ ਟੁਰ ਜਾ ਘਰ। ਇਹ 2 ਮੁੰਡੇ ਸੀ ਸਾਡੇ, ਛੋਟਾ ਮੁੰਡਾ ਪਿੱਛੋਂ ਉਹਦਾ ਜਨਮ ਹੋਇਆ ਸੀ। ਇਹ ਫਿਰ ਉਹਨਾਂ ਨਾਲ ਉੱਥੋਂ ਆ ਗਈ। ਹਾਂਜੀ, ਸਵੇਰੇ ਮੈਂ ਨਿੰਦਰ ਕਿੱਥੇ ਆਣੀ ਸੀ, ਇਸ਼ਨਾਨ ਕਰਕੇ ਅਤੇ ਮੈਂ ਮਹਾਰਾਜ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਕੇ ਅਤੇ 7 ਵਜੇ ਮੈਂ ਉੱਥੋਂ ਬੱਸ ਫੜੀ, ਹਮੀਰਪੁਰ ਨੂੰ ਟੁਰ ਗਿਆ। ਉੱਥੇ ਸਿੰਘ ਸਭਾ ਸੀ ਗੁਰਦੁਆਰਾ ਸਾਹਿਬ। ਉਹਨਾਂ ਨਾਲ ਮੈਂ ਗੱਲ ਕੀਤੀ। ਉਹ ਕਹਿੰਦਾ ਗਿਆਨੀ ਜੀ ਅੱਜ ਸਵੇਰੇ ਸਵੇਰੇ ਆ ਗਏ। ਮੈਂ ਕਿਹਾ ਅੱਜ ਪੰਗਾ ਪੈ ਗਿਆ। ਮੈਂ ਕਿਹਾ ਇਹ ਗੱਲ ਹੋ ਗਈ। ਕਹਿੰਦਾ ਚਲੋ ਕੋਈ ਗੱਲ ਨਹੀਂ। ਸਵੇਰੇ ਇੱਥੇ ਸ਼ਹਿਰ 'ਚ ਲਾਲਾ ਹੋ ਗਏ ਜੀ, ਉਹਨਾਂ ਹੜਤਾਲ ਕਰ ਦਿੱਤੀ। ਅੱਛਾ, ਮੈਨੂੰ ਉਹਨਾਂ ਨੇ ਕਿਸੇ ਉਹ ਸਾਡਾ ਪ੍ਰਧਾਨ ਸੀ ਉੱਥੇ ਜਿਹੜਾ ਗੁਰਦੁਆਰੇ ਦਾ, ਉਹਦੇ ਘਰ ਕਿਸੇ ਜਾ ਕੇ ਅਤੇ ਮੈਨੂੰ ਉੱਥੇ ਇਹਨਾਂ ਰੱਖਿਆ। ਅਤੇ ਉੱਧਰੋਂ ਪੁਲਿਸ ਨੂੰ ਉੱਧਰੋਂ ਪੁਲਿਸ ਵੀ ਕਾਫੀ ਆ ਗਈ, ਇਹਨਾਂ ਨੂੰ ਭੜਥੂ ਪੈ ਗਿਆ। ਫਿਰ SHO ਨੇ ਉਹਨੂੰ ਪੁੱਛਿਆ, ਉਹਨੂੰ ਪ੍ਰਧਾਨ ਨੂੰ, ਵੀ ਗਿਆਨੀ ਜੀ ਕਿਹਦੇ ਕੋਲ ਨੇ? ਉਹਨੇ ਸਹੀ ਦੱਸ ਦਿੱਤਾ ਵੀ ਉਹ ਮੇਰੇ ਕੋਲ ਨੇ। ਉਹ ਕਹਿੰਦਾ ਯਾਰ ਖਿਆਲ ਰੱਖੀ ਉਹਨਾਂ ਦਾ, ਹੈਂ, ਪਰ ਉਹਨਾਂ ਨਜ਼ਰ 'ਚ ਰੱਖੀ ਫਿਰ। ਅੱਛਾ, ਇੱਥੋਂ ਫਿਰ ਰਾਤ ਉਹ ਪੁਲਿਸ ਨੇ ਨਾ 2 ਬੰਦੇ ਗ੍ਰਿਫਤਾਰ ਕੀਤੇ। ਇੱਕ ਉੱਥੇ ਡੰਟਲ ਜਿਹੜਾ ਤੁਸੀਂ ਮਿਲਿਆ ਡੰਟਲ ਨੂੰ, ਉਹ ਦੰਦਾਲ ਡਾਕਟਰ, ਇੱਕ ਉਹਨੂੰ, ਅਤੇ ਇੱਕ ਹੈੱਡ ਮਾਸਟਰ ਸੀ, ਉੱਥੇ ਨੌਕਰੀ ਕਰਦਾ ਸੀ। ਉਹਦੀ ਬੀਵੀ ਸੀ, ਉਹ ਵੀ ਉਹ ਗਰਲ ਸਕੂਲ 'ਚ ਹੈੱਡ ਮਿਸਟਰਸ ਸੀ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਨਾ ਅਤੇ ਇਹ ਇੱਥੇ ਹਮੀਰਪੁਰ ਲੈ ਆਏ। ਅਸੀਂ ਸਵੇਰੇ ਮੈਂ ਉੱਠਿਆ, ਸਵੇਰੇ ਉੱਥੇ ਹੀ ਗੁਰਦੁਆਰਾ ਸਾਹਿਬ ਪ੍ਰਕਾਸ਼ ਕੀਤਾ ਅਤੇ ਮੈਨੂੰ ਪ੍ਰਧਾਨ ਨੇ ਦੱਸਿਆ ਵੀ ਤੇਰੇ 2 ਬੰਦੇ ਫੜ ਕੇ ਉੱਥੇ ਲਿਆਏ ਨੇ। ਅਤੇ ਉਹ ਮੁਨਸ਼ੀ ਵਾਕਫ ਸੀ। ਮੁਨਸ਼ੀ ਨੂੰ ਕਿਹਾ, ਕਹਿੰਦਾ ਮੈਂ ਕਿਹਾ ਯਾਰ ਉਹਨਾਂ ਨਾਲ ਮਿਲਾ ਤਾਂ ਸਹੀ ਸਾਡੇ ਨਾਲ। ਫਿਰ ਉਹਨਾਂ ਨਾਲ ਮਿਲਾਈ। ਹੈੱਡ ਮਾਸਟਰ ਵਿਚਾਰੇ ਉਹ ਇਨੋਸੈਂਟ ਸੀ, ਉਹ ਰੋਈ ਗਿਆ। ਮੈਂ ਯਾਰ ਹੁਣ ਸਾਡਾ ਵੱਸ ਕੀ ਹੈਗੀ ਹੈ? ਅਸੀਂ ਤਾਂ ਤੈਨੂੰ ਕੋਈ ਤੇਰੇ ਕੋਲ ਮਦਦ ਲਈ ਕਿਸੇ ਚੀਜ਼ ਦੀ? ਨਾ ਉਹ ਡਾਕਟਰ ਕੋਲ ਲਈ ਹੈ, ਹੈਂ। ਅਸੀਂ ਤਾਂ ਮੈਂ ਆਪਣੇ ਇਲਾਕੇ 'ਚ ਜਾ ਕੇ ਅਤੇ ਬੰਦੇ ਲਿਆ ਕੇ ਅਤੇ ਇਹ ਕੰਮ ਕੀਤਾ ਹੈਗਾ। ਹਾਂਜੀ, ਉਹ ਸਵੇਰੇ ਫਿਰ ਉਹਦੇ ਸਾਡੀ ਮਤਲਬ ਗੱਲ ਕੀ ਵੀ ਜ਼ਮਾਨਤ ਹੋ ਗਈ। ਮੈਨੂੰ SSP ਨੇ ਆਣ ਕੇ ਪੁੱਛਿਆ ਤੁਸੀਂ ਉਹ ਬੰਦੇ ਕਿਹੜੇ ਸੀ? ਮੈਂ ਕਿਹਾ ਮੈਨੂੰ ਕੀ ਪਤਾ ਸੀ, ਨਿਹੰਗ ਸਿੰਘ ਸੀ। ਅਤੇ ਉਹ ਕਹਿਣ ਲੱਗੇ ਇਹ ਕਿਆ ਹੈ? ਮੈਂ ਕਿਹਾ ਇਹ ਸ਼ਮਸ਼ਾਨ ਘਾਟ ਇਹਨਾਂ ਬਣਾਇਆ ਅਤੇ ਉਹਨਾਂ ਨੇ ਢਾਹ ਦਿੱਤਾ। ਕਹਿੰਦਾ ਇਹ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਇਹ ਗੁਰਦੁਆਰੇ ਦੇ ਲਾਗੇ ਨਹੀਂ ਬਣਾਈਦਾ ਹੈਗਾ। ਹਾਂਜੀ, ਉਹਨਾਂ ਨੇ ਇਹ ਕਹਿ ਕੇ ਨਾ ਅਤੇ ਉਸ ਤੋਂ ਬਾਅਦ ਉਹ ਕਹਿਣ ਲੱਗੇ, ਦੂਜਾ SP ਕਹਿਣ ਲੱਗਾ, ਮੈਨੂੰ ਲਾਂਭੇ ਲੈ ਗਿਆ। ਕਹਿੰਦਾ ਕਿ ਜੇ ਪਰਦੇ ਵਾਲੀ ਗੱਲ ਹੈਗੀ ਤਾਂ ਦੱਸ ਦੇ। ਮੈਂ ਕਿਹਾ ਨਾ ਮੈਂ ਨਹੀਂ, ਮੈਂ ਮੈਨੂੰ ਕਿਹਾ ਤੂੰ ਮੈਨੂੰ ਨਹੀਂ ਥੜਕਾ ਸਕਦਾ ਹੈਗਾ।
ਅੱਛਾ, ਉਸ ਬੇਸ 'ਤੇ ਸਾਡੀ ਫਿਰ ਜ਼ਮਾਨਤ ਹੋ ਗਈ ਵੀ ਇਹ ਉਹਨਾਂ ਨੇ ਆਖਿਆ ਵੀ ਪਤਾ ਨਹੀਂ ਕਿਹੜੇ ਅਣਜਾਣੇ ਬੰਦੇ ਆਣ ਕੇ ਇੱਥੇ ਨਿਹੰਗ ਸਿੰਘ ਆਏ ਸੀ, ਉਹ ਆਣ ਕੇ ਢਾਹ ਗਏ ਨੇ, ਇਹਨਾਂ ਦਾ ਕੋਈ ਕਸੂਰ ਨਹੀਂ। ਸਾਡੀਆਂ ਫਿਰ ਇਹੀ 3 ਬੰਦੇ ਅਸੀਂ ਸੀ, 2 ਇੱਕ ਮੈਂ ਅਤੇ 2 ਬੰਦੇ ਹੋਰ ਸੀ। ਇੱਕ ਉੱਥੋਂ ਦਾ ਹੈਗਾ ਸੀ ਪ੍ਰਧਾਨ ਅਤੇ ਇੱਕ ਬੰਦਾ ਹੋਰ ਸੀ। ਹਾਂਜੀ, ਸਾਡੇ 5 ਦੇ ਕੇਸ ਇਹਨਾਂ ਨੇ FIR ਜਿਹੜੀ ਦਰਜ ਕੀਤੀ। ਉਸ ਤੋਂ ਬਾਅਦ ਫਿਰ ਸਾਨੂੰ ਇਹਨੇ ਥਾਣੇ SP ਨੇ ਕਿਹਾ, ਥਾਣੇ ਸਾਨੂੰ ਸੱਦਿਆ, ਕਹਿਣ ਲੱਗਾ ਵੀ ਤੁਸੀਂ ਇੱਦਾਂ ਭਰਪਣ ਤੌਰ 'ਤੇ ਰਹਿਣਾ। ਮੈਂ ਕਿਹਾ ਅਸੀਂ ਇਹਦਾ ਕੋਈ ਸ਼ਰਾਰਤ ਨਹੀਂ ਕੀਤੀ, ਸ਼ਰਾਰਤ ਇਹਨਾਂ ਨੇ ਕੀਤੀ ਪਹਿਲਾਂ ਵੀ ਗੁਰਦੁਆਰਾ ਸਾਹਿਬ ਇਹ ਹਿਸਟੋਰੀਕਲ ਗੁਰਦੁਆਰਾ ਹੈ, ਇਹ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਆਏ ਸੀ ਪਹਾੜੀਆਂ ਰਾਜਿਆਂ ਨਾਲ, ਮੁਗਲਾਂ ਨਾਲ ਰਾਜਿਆਂ ਨਾਲ ਜੰਗ ਕਰਨ ਵਾਸਤੇ, ਇਹਨਾਂ ਦੀ ਮਦਦ ਵਾਸਤੇ ਇੱਥੇ ਆਏ ਸੀ ਕਿ ਉਹਨਾਂ ਆਪਣਾ ਕੋਈ ਮਫਾਦ ਸੀ ਉਹਨਾਂ ਨੂੰ। ਇੱਥੋਂ ਫਿਰ ਉਹ ਕੇਸ ਚੱਲਦਾ ਰਿਹਾ। ਫਿਰ ਸਾਡੀ ਇੱਥੇ ਇਹਦੇ ਕੋਲ ਸੈਕਟਰੀ ਸਾਹਿਬ ਨੇ ਨਾ, ਉਦੋਂ ਚੀਫ ਮਿਨਿਸਟਰ ਹੁੰਦਾ ਸੀ ਉਹ ਸ਼ਾਂਤਾ ਕੁਮਾਰ ਕੋਲ ਉਹਨੇ ਇਹਨਾਂ ਕੀਤੀ ਵੀ ਸੈਕਟਰੀ ਸਾਹਿਬ ਨੇ ਵੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਅਸੀਂ। ਉਹਨਾਂ ਨੇ ਡੇਟ ਦਿੱਤੀ ਅਤੇ ਫਿਰ ਨਾਲ ਇਹਨਾਂ 3 ਮੈਂਬਰ ਲਈ ਇੱਕ ਬਲਦੇਵ ਸਿੰਘ ਮਾਲਪੁਰੀ, ਇੱਕ ਉਦੋਂ ਦਾ ਪ੍ਰਧਾਨ ਸੀ ਬਲਦੇਵ ਸਿੰਘ, ਉਹ ਮੁਕਤਸਰ ਤੋਂ ਸੀ, ਉਹ ਵੀ ਵਕੀਲ ਸੀ। ਇੱਕ ਸਾਡੇ ਆ ਦੂਜਾ ਲੋਕਲ ਮੈਂਬਰ ਸੀ ਜਿਹੜਾ ਸ਼੍ਰੋਮਣੀ ਕਮੇਟੀ ਦਾ। ਇਹ 4-5 ਬੰਦੇ ਲੈ ਕੇ ਨਾ ਅਤੇ ਉੱਥੇ ਮੁਲਾਕਾਤ ਕੀਤੀ। ਇੱਥੋਂ ਇੱਕ ਨਾਲ ਮੈਂ ਗਿਆ, ਇੱਕ ਪ੍ਰਧਾਨ ਉੱਥੋਂ ਲਿੱਤਾ ਉਹਨੂੰ ਸਿੰਘ ਸਭਾ ਦੇ ਨੂੰ। ਉੱਥੇ ਤੇ ਗੱਲ ਹੋਈ, ਮਤਲਬ ਉਹਨੇ ਫਿਰ ਚੀਫ ਮਿਨਿਸਟਰ ਨੇ ਨਾ ਕਮਿਸ਼ਨ ਨੂੰ ਚਿੱਠੀ ਲਿਖੀ ਵੀ ਤੁਸੀਂ ਇਹਨਾਂ ਦੋਵਾਂ ਗਰੁੱਪਾਂ ਨੂੰ ਬਹਾ ਕੇ ਨਾ ਅਤੇ ਇਹਨਾਂ ਦਾ ਸਮਝੌਤਾ ਕਰਾ ਦਿਓ। ਉਹ ਕਮਿਸ਼ਨਰ ਸਰ ਆ, ਉਹ ਮੌਕੇ 'ਤੇ ਆਇਆ ਵੇਖਣ ਵਾਸਤੇ, ਅਤੇ ਕਮਿਸ਼ਨਰ ਦਾ ਹੁਸ਼ਿਆਰਪੁਰ ਦਾ ਸੀ, ਹੈਗਾ ਸੀ ਦੂਜਾ ਹਰੀਜਨ ਸੀ। ਹਾਂਜੀ, ਉਹ ਆਇਆ, ਉਹਦੀ ਨਾਲ ਫੈਮਿਲੀ ਵੀ ਸੀ। ਉਹ ਤਾਂ ਮੈਨੂੰ ਕਿਸੇ ਨੇ ਦੱਸਿਆ, ਉਹ ਪਹਿਲਾਂ ਸਿੱਧਾ ਹੀ ਉੱਥੇ ਸ਼ਮਸ਼ਾਨ ਘਾਟ ਦੇ ਸ਼ੈੱਡ ਵੱਲ ਗਿਆ ਅਤੇ ਫੈਮਿਲੀ ਉਹਨਾਂ ਦੀ ਉਹ ਮੱਥਾ ਟੇਕਣ ਲੱਗ ਗਈ ਅਤੇ ਮੈਂ ਉਹਨਾਂ ਨੂੰ ਫਿਰ ਵਾਕ ਸਮਾਉਣ ਲੱਗ ਪਿਆ। ਅਤੇ ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਇੱਦਾਂ ਕਮਿਸ਼ਨਰ ਸਾਹਿਬ ਆਏ ਨੇ। ਫਿਰ ਮੈਂ ਉਹਨਾਂ ਨੂੰ ਦੱਸਿਆ ਸਾਰੀ ਇਹ ਗੱਲਬਾਤ ਹੋਈ ਹੈ ਅਤੇ ਉਹਦੇ ਘਰੋਂ ਮੈਂ ਕਿਹਾ, ਅਤੇ ਇੱਕ ਉਹਦਾ ਸਾਲਾ ਸੀ ਨਾਲ, ਉਹ ਸਰਦਾਰ ਸੀ। ਮੈਂ ਉਹਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਕਿਹੋ ਜਿਹੇ ਫਿਰ ਸਾਡੀ ਵੀ ਮਦਦ ਕਰਨ ਵੀ ਇਹਨਾਂ ਗਲਤ ਕੰਮ ਕੀਤਾ। ਜਦੋਂ ਕਮਿਸ਼ਨਰ ਗਿਆ ਨਾ, ਜਿਹੜਾ ਪਹਿਲਾ ਕਮਿਸ਼ਨਰ ਸੀ ਨਾ, ਉਹ ਪਹਿਲਾਂ ਗਿਆ, ਇਹ ਸਾਰਾ ਸ਼ਹਿਰ ਇਕੱਠਾ ਹੋਇਆ। ਮੈਂ ਉਹਨਾਂ ਨੂੰ ਫਿਰ ਸਾਰਾ ਉਹਨਾਂ ਨੂੰ ਥਾਂ ਦਿਖਾਇਆ। ਮੈਂ ਕਿਹਾ ਇੱਥੋਂ ਲੈ ਕੇ ਨਾ ਆਹ ਵੇਖ ਲਓ ਵੀ ਕਿੱਥੇ ਇੱਥੇ ਤੇ ਬਣਾ ਸਕਦੇ ਨੇ। ਇਹਨਾਂ ਜਾਣ ਕੇ ਮੈਂ ਇੱਥੇ ਬਣਾਇਆ, ਪੰਗਾ ਲਿਆ ਸਾਡੇ ਨਾਲ, ਅਸੀਂ ਨਹੀਂ ਬਣਨ ਦੇਣਾ। ਮੈਂ ਨਹੀਂ ਬਣਨ ਦੇਣਾ। ਇਹ ਸਾਰਾ ਸ਼ਹਿਰ ਹੀ ਸੀਗਾ ਜੀ ਬਣਾਉਣ ਦੇ ਨਾਲ? ਬਿਲਕੁਲ। ਇੱਕ ਐਂ ਸੀ ਜਿਵੇਂ ਮੈਂ ਕਹਿੰਦਾ ਇੱਕ ਮੁੱਕ ਐਂ ਹੋਏ ਸੀ ਜਿਵੇਂ ਰਹਿ ਰੱਬ ਦਾ ਨਾਮ। ਪਹਿਲਾਂ ਵੀ ਇਹਨਾਂ ਦਾ ਡਿਸਪਿਊਟ ਜਿਹੜਾ ਸੀ ਨਾ, ਉੱਥੇ ਦੇ ਸਿੰਘ ਜਿਹੜੇ ਰਹਿੰਦੇ ਸੀ ਨਾ, ਉਹਨਾਂ ਨਾਲ ਚੱਲਦਾ ਸੀ। ਉੱਥੇ ਦੇ ਨਾਲ ਗੁਰਦੁਆਰਾ ਨਾਲ ਉੱਦਾਂ ਹੀ ਲੱਗਦੇ ਸੀ। ਅੱਛਾ, ਉਹ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਮਿਸ਼ਨ ਨੇ ਨਾ ਦੋਵਾਂ ਪਾਰਟੀਆਂ ਨੂੰ ਸੱਦਿਆ, ਇੱਕ ਸਾਨੂੰ ਨਾਲ ਇਹ ਮੈਂਬਰ ਵੀ ਸੈਕਟਰੀ ਸਾਹਿਬ ਵੀ, ਅਤੇ ਦੂਸਰੇ ਨਾਲ ਇਹਨਾਂ ਦੇ ਸ਼ਹਿਰ ਦੇ ਜਿਹੜੇ ਪਤਵੰਤੇ ਸੀ ਉਹਨਾਂ ਨੂੰ ਸੱਦਿਆ। ਉੱਥੇ ਗੱਲ ਹੋਈ ਤਾਂ ਮੈਂ ਫਿਰ ਕਿਹਾ, ਮੈਂ ਕਿਹਾ ਗੱਲ ਸੁਣੋ ਜੀ। ਕਹਿੰਦਾ ਜੀ ਇਹਨਾਂ ਨੇ ਨਾ ਸਾਨੂੰ ਇਹ ਸ਼ੈੱਡ ਜਿਹੜਾ ਬਣਾਇਆ ਨਾ, ਮੈਂ ਤਾਂ ਇਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਮੀਂਹ ਕਣੀ ਵਾਸਤੇ ਰੱਖਿਆ ਸੀ ਵੀ ਇੱਥੇ ਸ਼ੈੱਡ ਬਣਾਏਗਾ, ਜਦੋਂ ਕੋਈ ਮੀਂਹ ਆਏਗਾ ਤਾਂ ਉਦੋਂ ਇੱਥੇ ਡੈੱਡ ਬੋਡੀ ਰੱਖ ਦਿਆ ਕਰਾਂਗੇ ਅਤੇ ਫਿਰ ਜਾ ਕੇ ਸੰਸਕਾਰ ਕਰ ਦਿਆ ਕਰਾਂਗੇ।
ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਡੈੱਡ ਬੈਡੀ ਜੇ ਲਿਆਣੀ ਹੈ ਨਾ, ਜੇ ਬੱਦਲ ਆਵੇ ਤਾਂ ਇੰਝ ਕਰੋ, ਜੇ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਨੇ ਨਾ, ਇੱਥੇ ਜਿਹੜੇ ਮਕਾਨ ਨੇ ਨਾ, ਇਹ ਹੈ ਤਾਂ 2 ਹੀ ਮਕਾਨ ਸੀ, ਮੈਂ ਉੱਥੇ ਇਹਨਾਂ ਨੂੰ ਮੈਂ ਸ਼ੈਲਟਰ ਦਿਆਂਗਾ। ਅਸੀਂ ਐਡੇ ਸੌੜੇ ਬਣਦੇ ਨਹੀਂ ਹੈਗੇ। ਹਾਂਜੀ, ਉਹਨੇ ਫਿਰ ਕਿਹਾ ਨੇ ਕਮਿਸ਼ਨਰ ਸਾਹਿਬ ਨੂੰ, ਦਿਓ ਜਵਾਬ ਇਹਦਾ। ਅਖੀਰ ਦੇ ਕਮਿਸ਼ਨਰ ਸਾਹਿਬ ਨੇ ਨਾ ਕੀ ਕੀਤਾ ਵੀ ਇਹ ਜਿਹੜਾ ਇਹ ਸ਼ੈੱਡ ਸੀ ਨਾ ਬਣਾਇਆ, ਉਹਨੂੰ ਇਹਨਾਂ ਨੇ ਰੇਨ ਸ਼ੈਲਟਰ ਡਿਕਲੇਅਰ ਕਰ ਦਿੱਤਾ ਵੀ ਇੱਥੇ ਤੁਸੀਂ ਡੈੱਡ ਬਾਡੀ ਸਾੜ ਨਹੀਂ ਸਕਦੇ। ਹਾਂਜੀ, ਜੇ ਬੱਦਲ ਆਏ ਤਾਂ ਇੱਥੇ ਰੱਖ ਸਕਦੇ ਹੋ। ਇੱਦਾਂ ਕਰਕੇ ਇਹ ਮੇਰੇ ਹੁੰਦਿਆਂ ਤੇ ਫਿਰ ਮੈਂ ਲੱਗ ਨਹੀਂ ਇਹਨਾਂ ਨੂੰ ਆਉਣ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜਾ ਕੋਈ ਹੋਰ ਬੰਦਾ ਮੁਲਾਜ਼ਮ ਆਇਆ, ਉਹ ਫਿਰ ਹਰ ਕੋਈ ਆਪਣਾ ਉਹ ਰਕਸ਼ਾ ਹੀ ਵੇਖਦਾ, ਸੋਚਦਾ ਵੀ ਮੈਂ ਲੜਾਈ ਨਹੀਂ ਕਰਨੀ ਹੈਗੀ। ਸਾਨੂੰ ਤਾਂ ਉਦੋਂ ਇਹਨਾਂ ਨਾਲ ਲੜਾਈ ਕਰਨ ਦਾ ਮਤਲਬ ਵੀ ਇਹ ਗੁਰਦੁਆਰਾ ਸਾਹਿਬ ਦੇ ਨੇੜੇ ਬਣਾਇਆ, ਅਤੇ ਸਾਨੂੰ ਤਾਂ ਚਾਅ ਹੁੰਦਾ ਸੀ ਵੀ ਇਹਨਾਂ ਨਾਲ ਇਹ ਇੱਦਾਂ ਦਾ ਝਗੜਾ ਕੀਤਾ ਜਾਏ। ਅਖੀਰ ਇੱਕ ਦਿਨ ਜਦੋਂ ਅਜੇ ਉਹ ਡੈੱਡ ਬਾਡੀ ਜਿਹੜੀ ਸੀ ਨਾ, ਕੋਈ ਇੱਕ ਦੀ ਡੈਥ ਹੋਈ, ਇਹ ਲਿਆਏ, ਅਤੇ ਮੈਂ ਇਹਨਾਂ ਨੂੰ ਜਾ ਕੇ ਨਾ ਥੱਲੇ ਕਿਹਾ ਤਾਂ ਵੀ ਤੁਸੀਂ ਮੈਂ ਇੱਥੇ ਨਾ ਸਾੜੋ, ਸਾਨੂੰ ਕਮਿਸ਼ਨਰ ਸਾਹਿਬ ਨੇ ਦਿੱਤਾ, ਸਟੇ ਦਿੱਤਾ, ਇੱਥੇ ਕੋਈ ਡੈੱਡ ਬਾਡੀ ਸਾੜ ਨਹੀਂ ਸਕਦਾ। ਉਹ ਕਹਿਣ ਲੱਗੇ ਇਹਨੂੰ ਵੀ ਫੜ ਕੇ ਤੇ ਸਾੜ ਦਿਓ। ਹਾਂਜੀ, ਅਤੇ ਮੇਰੀ ਫੈਮਿਲੀ ਨਹੀਂ ਸੀ ਉਦੋਂ ਉੱਥੇ ਹੈਗੀ, ਮੇਰੀ ਮਦਰ ਸੀ। ਮੈਂ ਨਾ, ਮੈਨੂੰ ਪਤਾ ਪਹਿਲਾਂ ਲੱਗ ਗਿਆ ਸੀ ਸ਼ਰਾਰਤ ਨਾਲ ਕਰਨੀ ਹੈਗੀ, ਮੈਂ ਪੱਥਰ ਇਕੱਠੇ ਕਰ ਲਿਆ। ਉਹ ਟਿੱਬੀ ਬਣੀ ਹੈ ਨਾ, ਅਤੇ ਥੱਲੇ ਦਰਿਆ ਵਗੈਰਾ, ਉੱਥੋਂ ਮੈਂ ਪੱਥਰ ਮਾਰਨੇ ਨੂੰ ਸ਼ੁਰੂ ਕਰ ਦਿੱਤੇ। ਜਦੋਂ ਇਹਨਾਂ ਕਿਹਾ ਵੀ ਇਹਨੂੰ ਵੀ ਸਾੜ ਦਿਓ ਵਿੱਚ, ਮੈਂ ਚਲ ਗਿਆ, ਮੈਂ ਇਹਨਾਂ ਨਹੀਂ ਮੰਨਣਾ ਹੈਗਾ। ਮੈਂ ਜਾ ਕੇ ਉੱਤੇ ਨਾ ਪੱਥਰ ਚਲਾਉਣੇ ਸ਼ੁਰੂ ਕਰ ਦਿੱਤੇ, ਅਤੇ ਉਹ ਲੋਕ ਜਿਹੜੇ ਸਭ ਭੱਜ ਗਏ। ਹੈਂ, ਉਹ ਫਿਰ ਕੁਛ ਖੁਦਾ ਨੂੰ ਮਹਾਰਾਜ ਨੇ ਮਦਦ ਕੀਤੀ। ਇੱਕ ਮਖੀਰ ਸੀ ਗੁਰਦੁਆਰੇ ਲੱਗਾ ਹੋਇਆ ਸੀ ਰਸਤੇ 'ਚ, ਉਹ ਉੱਡ ਗਿਆ, ਅਤੇ ਉਹ ਇਹਨਾਂ ਦੇ ਸਾਰਿਆਂ ਦੇ ਪੈ ਗਿਆ। ਉਹਨੇ ਬੁਰੀ ਕੀਤੀ ਇਹਨਾਂ ਨਾਲ। ਹੈਂ, ਇਹ ਜੀ ਡੈੱਡ ਬਾਡੀ ਛੱਡ ਕੇ ਨਾ, ਅਤੇ ਦਰਿਆ ਨੂੰ ਭੱਜ ਗਏ। ਹੈਂ, ਅਤੇ ਮੈਨੂੰ ਇਹ ਕਹਿਣ ਲੱਗੇ ਵੀ ਇਹਨੇ ਸ਼ਰਾਰਤ ਕੀਤੀ, ਜਾ ਕੇ ਇਹਨਾਂ ਨੇ ਮਖੀਰ ਨੂੰ ਡਾਇਆ ਜਾ ਕੇ। ਇੱਥੇ ਤਾਈਂ ਤਾਂ ਇਹ ਗੱਲ ਹੈ। ਉਸ ਤੋਂ ਬਾਅਦ ਫਿਰ 84 ਦਾ ਫਿਰ ਦੰਗਾ ਸ਼ੁਰੂ ਹੋ ਜਾਂਦਾ। 84 ਦੇ ਵਿੱਚ ਜੀ 31 ਨੂੰ ਉਹ ਮਰਦੀ ਹੈ, ਅਤੇ ਪਹਿਲੀ ਨੂੰ ਮੈਂ ਇੱਥੇ ਆਪਣੀ ਸੈਲਰੀ ਲੈਣ ਵਾਸਤੇ ਅੰਮ੍ਰਿਤਸਰ ਆਉਣਾ, ਕਿਉਂਕਿ ਉਦੋਂ ਗੁਰਦੁਆਰਾ ਸਾਹਿਬ ਡਾਇਰੈਕਟ ਸ਼੍ਰੋਮਣੀ ਕਮੇਟੀ ਦੇ ਅੰਦਰ ਸੀ, ਸੈਕਟਰੀ ਦੇ ਅੰਦਰ। ਹਾਂਜੀ, ਕਿਉਂਕਿ ਜਦੋਂ ਮੇਰੀ ਅਪੁਆਇੰਟਮੈਂਟ ਹੋਈ ਹੈ, ਉਦੋਂ ਤਾਂ ਇਹਨਾਂ ਕਮੇਟੀ ਫਿਰ ਤੋੜ ਦਿੱਤੀ ਨਾ। ਮੈਨੂੰ ਐਜ਼ ਏ ਮੈਨੇਜਰ ਕੰਮ ਗ੍ਰੰਥੀ ਉੱਥੇ ਲਾਇਆ, ਕਿਉਂਕਿ ਉਹ ਤਾਂ ਲੋਕ ਕੋਈ ਨਹੀਂ ਸੀ ਹੈਗਾ, ਨਾ ਕੋਈ ਉੱਥੇ ਰੈਵਨਿਊ ਸੀ, ਅਤੇ ਇਹਨਾਂ ਨੇ 2 ਪਦ ਮੈਨੂੰ ਦਿੱਤੇ, ਇੱਕ ਮੈਨੇਜਰ ਦਾ ਵੀ ਤੁਸੀਂ ਪ੍ਰਬੰਧ ਕਰਨਾ, ਅਤੇ ਗ੍ਰੰਥੀ ਦਾ ਵੀ ਤੁਸੀਂ ਪ੍ਰਬੰਧ ਕਰਨਾ। 31 ਨੂੰ 11 ਕੁ ਵਜੇ ਬਾਜ਼ਾਰ 'ਚ ਮੈਂ ਗਿਆ ਵਾਂ, ਅਤੇ ਉੱਥੇ ਪਤਾ ਲੱਗ ਗਿਆ ਵੀ ਇੰਦਰਾ ਗਾਂਧੀ ਗੋਲੀ ਮਾਰ ਦਿੱਤੀ। ਖੈਰ ਮੈਂ ਪਹਿਲੀ ਨੂੰ ਜਾਂਦਾ ਹੁੰਦਾ ਸੀ ਅੰਮ੍ਰਿਤਸਰ ਤਨਖਾਹ ਲੈਣ ਵਾਸਤੇ। ਮੈਂ ਉਸ ਹਿਸਾਬ ਨਾਲ ਹੀ ਉੱਥੋਂ 1 ਤਰੀਕ ਨੂੰ ਬੱਸ ਫੜੀ। ਇੱਥੇ ਮੇਰਾ ਭਰਾ ਸੀ ਰੰਧਾਵਾ ਕਲੋਨੀ 'ਚ, ਉਹਦੇ ਕੋਲ ਆ ਗਿਆ। ਆ ਕੇ ਦੂਏ ਦਿਨ ਮੈਂ ਸਵੇਰੇ ਉੱਥੇ ਦਫ਼ਤਰ ਗਿਆ। ਉੱਥੇ ਫਿਰ ਰੌਲਾ ਅੱਗੇ ਪਿਆ ਸੀ ਕਾਫੀ। ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਅਤੇ ਮੈਂ ਕਾਫੀ ਰੌਲਾ ਪਿਆ, ਮੇਰੇ ਮਨ ਵਿੱਚ ਹੀ ਆਇਆ ਵੀ ਮੈਂ ਕਿਹਾ ਵੀ ਉਹ ਉੱਥੇ ਵੀ ਸਾਡੇ ਕੋਈ ਸ਼ਰਾਰਤ ਜ਼ਰੂਰ ਹੋਏਗੀ, ਕਿਉਂਕਿ ਉਹ ਅੱਗੇ ਸ਼ਮਸ਼ਾਨ ਘਾਟ ਕਰਕੇ ਸਾਡੇ ਨਾਲ ਲੱਗਦੇ ਨੇ, ਅਤੇ ਉੱਥੇ ਨਾ ਕੋਈ ਵਾਪਿਆ ਸੀ। ਹੁਣ ਮੈਨੂੰ ਉੱਥੇ ਚੈਨ ਕਿੱਥੇ ਆਵੇ। ਖੈਰ ਮੈਂ ਤਨਖਾਹ ਲਈ ਅਤੇ ਮੈਂ ਆ ਗਿਆ ਉੱਥੇ ਜਲੰਧਰ। ਉੱਥੇ ਅਸੀਂ ਫਿਰ ਖਬਰਾਂ ਸੁਣਦੇ ਰਹੇ। ਉਹਦੇ ਵਿੱਚ ਆ ਗਿਆ ਵੀ ਹਿਮਾਚਲ ਵਿੱਚ ਹੀ ਇਹਨਾਂ ਨੇ ਗੁਰਦੁਆਰਿਆਂ 'ਚ
ਸਾੜ ਫੂਕ ਕੀਤੀ। ਉੱਥੋਂ ਫਿਰ ਰਾਤ ਨੂੰ ਨੀਂਦਰ ਕਿੱਥੇ ਆਣੀ ਸੀ। ਦਿਨੇ ਮੈਂ ਫਿਰ ਇੱਥੇ ਘਰ ਆ ਗਿਆ ਆਪਣੇ। ਇੱਥੇ ਮੈਨੂੰ ਕਮੇਟੀ ਦਾ ਮੈਂਬਰ ਮਿਲਿਆ ਅਤੇ ਉਹ ਫਿਰ ਮੈਨੂੰ ਉਹਨੇ ਜਾਣ ਵਾਸਤੇ ਕਿਹਾ ਅਤੇ ਮੈਂ ਕਿਹਾ ਭਈ ਉੱਥੇ ਦਾ ਹੁਣ ਕੀ ਹਾਲ ਹੈਗਾ, ਕੀ ਪਤਾ ਮੈਨੂੰ ਕੀ ਨਹੀਂ। ਕਹਿੰਦਾ ਤੂੰ ਜਾ ਬੇਸ਼ੱਕ ਉੱਥੇ। ਅੱਛਾ, ਮੈਂ ਉੱਥੇ ਜਾਣ ਦੀ ਤਿਆਰੀ ਕਰ ਲਈ। ਮੈਂ ਇੱਥੇ ਪਹਿਲਾਂ ਤਲਵਾੜੇ ਪੁੱਜਾ। ਤਲਵਾੜੇ ਵਾਲੇ ਨੂੰ ਮੈਂ ਟੈਕਸੀ ਵਾਲ ਕੀਤੀ, ਇੱਕ ਟੈਕਸੀ ਨਾਲ ਗੱਲ ਕੀਤੀ, ਉਹਦੇ ਨਾਲ ਪੈਸੇ ਟੁੱਕੇ, ਗੱਲ ਸਾਡੀ ਬਣ ਗਈ ਉਧਰ ਆਦਰ। ਅਤੇ ਉਹ ਤੇਲ ਪਵਾਉਣ ਵਾਸਤੇ ਉੱਥੇ ਆਇਆ ਪੰਪ 'ਤੇ। ਜਦੋਂ ਤੇਲ ਪਾ ਕੇ ਅਤੇ ਉਹ ਮੁੜ ਰਿਹਾ ਸੀ ਨਾ, ਇੱਕ ਮੱਝ ਸਿਰ ਸੜਕ 'ਚੋਂ ਕਰਾਸ ਕਰਦੀ ਪਈ, ਉਹਦੇ ਨਾਲ ਉਹਦੀ ਟੱਕਰ ਹੋ ਗਈ। ਉਹ ਮੱਝ ਮਾੜੀ ਸੀ, ਉਹ ਡਿੱਗ ਪਈ ਅਤੇ ਉਹ ਮੈਨੂੰ ਕਹਿਣ ਲੱਗਾ ਭਾਈ ਸਾਹਿਬ ਤੁਸੀਂ ਉਤਰ ਜਾਓ, ਇਹਨਾਂ ਨੇ ਮੈਨੂੰ ਮੱਝ ਦਾ ਹਰਜਾਨਾ ਭਰਾ ਦੇਣਾ। ਅੱਛਾ, ਮੈਂ ਉੱਥੋਂ ਉਤਰਿਆ, ਫਿਰ ਮੈਂ ਅੱਡੇ 'ਤੇ ਆ ਗਿਆ। ਉੱਥੋਂ ਮੈਂ ਪੁੱਛਿਆ, ਮੈਂ ਕਿਹਾ ਕੋਈ ਨੰਦੌਲ ਜਾਣ ਵਾਲੀ ਬੱਸ ਹੈ ਕੋਈ? ਉਹਨੇ ਕਿਹਾ ਵੀ ਇਹ ਜਿਹੜੀ ਚੱਲ ਬੱਸ ਜਾਣੀ ਹੈ ਨਾ, ਇਹ 2 ਵਜੇ ਨੰਦੌਲ ਵਿੱਚ ਜਾਣੀ ਹੈ, 2 ਵਜੇ। ਮੈਂ ਉੱਥੇ ਡਰਾਈਵਰ ਦੇ ਪਿੱਛੇ ਦੀਆਂ 3 ਕਾਠੀਆਂ ਹੁੰਦੀਆਂ ਨੇ ਨਾ, 3 ਸੀਟਾਂ, ਉਹਦੇ ਪਿੱਛੇ ਮੈਂ ਉਹ ਬਹਿ ਗਿਆ। ਅੱਛਾ, ਉਹ ਬੰਦਾ ਮੈਂ ਕਿਹਾ ਤੂੰ ਕਿੱਥੇ ਦਾ ਯਾਰ? ਡਰਾਈਵਰ ਨੂੰ ਪੁੱਛਿਆ ਮੈਂ। ਕਹਿੰਦਾ ਮੈਂ ਨੰਦੌਲ ਦੇ ਲਾਗੇ ਦਾ ਹੀ ਹਾਂ। ਮੈਂ ਕਿਹਾ ਕੱਲ੍ਹ ਨੰਦੌਲ 'ਚ ਕੋਈ ਵਾਪਰਿਆ? ਉਹ ਕਹਿਣ ਲੱਗਾ ਭਾਈ ਸਾਹਿਬ ਤੁਸੀਂ ਨਾ ਜਾਓ। ਮੈਂ ਕਿਉਂ? ਮੇਰੇ ਮੈਂ ਬੱਚੇ ਉੱਥੇ ਨੇ, ਘਰ ਵਾਲੀ ਉੱਥੇ। ਉਹ ਕਹਿੰਦਾ ਤੁਸੀਂ ਨਾ ਜਾਓ, ਬੜਾ ਖਤਰਾ। ਉੱਥੋਂ ਜਦੋਂ ਮੈਨੂੰ ਉਹਨੇ ਕਿਹਾ, ਮੈਂ ਕਿਹਾ ਮੈਂ ਜ਼ਰੂਰ ਜਾਣਾ, ਮੇਰੇ ਬੱਚੇ ਉੱਥੇ ਨੇ। ਅਸੀਂ ਜਦੋਂ ਉੱਥੇ ਚੱਲ ਪਏ ਜੀ, ਚੱਲ ਪਏ ਤੇ ਰਸਤੇ 'ਚ ਗਰਲੀ ਪਰਾਗਪੁਰ ਇੱਕ ਸਟੇਸ਼ਨ ਹੈ, ਉੱਥੇ ਨਾ ਸਵਾਰੀਆਂ ਲਾਹਣੀਆਂ ਸੀ। ਡਰਾਈਵਰ ਨੇ ਬੱਸਾਂ ਦੀਆਂ ਬੱਸ 'ਤੇ ਚੜ੍ਹੀਆਂ ਜਿਹੜੇ ਉਹ ਲਾਈਆਂ, ਅਤੇ ਕੁਛ ਨੌਜਵਾਨਾਂ ਮੈਨੂੰ ਵੇਖ ਕੇ ਅਤੇ ਹੁਣ ਗਾਤਰਾ ਉੱਤੇ ਪਾਇਆ ਸੀ, ਕਾਲੀ ਪੱਗ ਬੰਨ੍ਹੀ ਸੀ, ਅਤੇ ਮੈਨੂੰ ਵੇਖ ਕੇ ਵੀ ਇਹ ਸਿੱਖ ਹੈ, ਅਤੇ ਮੇਰੇ ਦੁਆਲੇ ਹੋ ਗਏ। ਹਾਂਜੀ, ਮੈਨੂੰ ਕਹਿਣ ਲੱਗੇ ਵੀ ਤੂੰ ਇਹ ਸਿੱਖ ਕਿੱਥੋਂ ਆ ਗਿਆ, ਇਹਨੇ ਰਹਿਣ ਨਹੀਂ ਦਿੱਤਾ ਕੋਈ। ਮੈਂ ਕਿਹਾ ਗੱਲ ਸੁਣੋ, ਇੰਦਰਾ ਵੀ ਉਹਦੇ ਭਾਣੇ 'ਚ ਮਰੀ ਹੈ, ਇਸ ਲਈ ਇਹ ਕਿਸੇ ਨੇ ਨਹੀਂ ਮਾਰੀ, ਇਹ ਤਾਂ ਮਹਾਰਾਜ ਦਾ ਖੇਡ ਹੈ, ਉਹਨੇ ਕੀਤੀ ਹੈ। ਖੈਰ ਉਹਨਾਂ ਨਾਲ ਮੇਰੀ ਬਹਿਸ ਹੋ ਗਈ। ਡਰਾਈਵਰ ਕਹਿਣ ਲੱਗਾ ਯਾਰ ਛੱਡ ਪਰਾਂ ਤੂੰ ਬਹਿਸ। ਡਾਕਟਰ ਨੇ ਨਾ, ਉਹਨੇ ਡਰਾਈਵਰ ਨੇ ਬੱਸ 'ਚ ਲਾ ਕੇ ਨਾ ਅਗਾਂਹ ਨੂੰ ਲੈ ਗਿਆ। ਅਗਾਂਹ ਨੂੰ ਲੈ ਕੇ ਕਲੋਤੇ ਕੋਲ ਜਾ ਕੇ ਇਹਨੇ ਫਿਰ ਰਸਤਾ ਆਪਣਾ ਬਦਲ ਲਿਆ। ਇੱਥੇ 2-3 ਰਸਤੇ ਹੋ ਜਾਂਦੇ ਨੇ ਨਾ ਨੰਦੌਲ ਨੂੰ ਜਾਣ ਵਾਸਤੇ, ਅਤੇ ਮੈਂ ਕਲੋਤੇ ਵਾਸਤੇ ਉੱਥੇ ਉਸ ਰਸਤੇ 'ਚ ਗਿਆ। ਅੱਗੇ ਗਿਆ ਤਾਂ ਮੈਂ ਹਨੇਰਾ ਮਾੜਾ ਜਿਹਾ ਚੁਸਮਸਾ ਪੈ ਗਿਆ ਸੀ। ਅੱਛਾ, ਮੈਂ ਜਾ ਕੇ ਅਤੇ ਇਹ ਅੱਡੇ ਦੇ ਕੋਲ ਰਹਿ ਗਿਆ, ਕਿਉਂਕਿ ਉੱਧਰ ਗੁਰਦੁਆਰਾ ਸਾਹਿਬ ਵੱਲ ਤਾਂ ਬੱਸ ਜਾਣੀ ਨਹੀਂ ਸੀ ਹੈਗੀ, ਉੱਥੇ ਤੋਂ ਮੈਂ ਪੈਦਲ ਜਾਣਾ ਸੀ। ਉੱਥੇ ਮੈਂ ਲੈ ਕੇ ਅਤੇ ਫਿਰ ਮੈਂ ਗਿਆ ਅਤੇ ਜਾ ਕੇ ਵੇਖਿਆ ਅਤੇ ਸਾਰਾ ਸਾੜ ਫੂਕ ਹੋਈ। ਇਹਨਾਂ ਨੇ ਇੱਕ ਵਾਰੀ ਤਾਂ 2 ਤਰੀਕ ਨੂੰ ਹੱਲਾ ਕੀਤਾ ਸੀ, ਅਤੇ 3 ਤਰੀਕ ਨੂੰ ਮੈਂ ਜਾ ਰਿਹਾ ਸੀ, ਅਤੇ 3 ਨੂੰ ਵੀ ਇਹਨੇ ਹੱਲਾ ਕੀਤਾ ਸੀ। ਫਿਰ ਉੱਥੋਂ ਦੇ 2 ਤਰੀਕ ਨੂੰ ਹੱਲਾ ਜਿਹੜਾ ਸੀ ਨਾ, ਉਹ ਪੁਲਿਸ ਨੇ ਰੋਕ ਦਿੱਤਾ। ਫਿਰ ਤੀਜੇ ਦਿਨ ਜਿਹੜਾ 3 ਤਰੀਕ ਨੂੰ ਜਿਹੜਾ ਸੀ, ਬਹੁਤ ਇਕੱਠ ਹੋ ਗਿਆ ਇਹਨਾਂ ਦਾ। ਆਲੇ ਦੁਆਲੇ ਤੋਂ ਇਹਨਾਂ ਨੇ ਸਾਰੀ ਲੋਕਾਂ ਨੂੰ ਮੰਗਾ ਕੇ ਅਤੇ ਫਿਰ ਉੱਥੇ ਇਹ ਇਕੱਠ ਕੀਤਾ, ਅਤੇ ਇਹ ਇੱਥੇ ਗੁਰਦੁਆਰੇ ਨੂੰ ਮਤਲਬ ਅੱਗ ਸਾੜ ਦਿੱਤੀ, ਮੇਰਾ ਸਮਾਨ ਸਾਰਾ ਸਾੜ ਦਿੱਤਾ। ਇਹ ਜਿਹੜੇ ਸੀ ਘਰ ਵਾਲੀ ਅਤੇ ਮੁੰਡੇ, ਇੱਕ ਮਾਸਟਰਾਣੀ ਸੀ, ਉਹਦੇ ਘਰ ਰਹੇ। ਸਵੇਰੇ ਇਹਨਾਂ ਨੇ ਇਹ ਚੜ੍ਹ ਕੇ ਇਹ ਇੱਥੇ ਹੁਸ਼ਿਆਰਪੁਰ ਵੱਲੋਂ ਨਾ ਇਹ ਇੱਥੇ ਘਰ ਆ ਗਿਆ। ਇੱਧਰੋਂ ਮੈਂ 3 ਤਰੀਕ ਨੂੰ ਚੱਲ ਪਿਆ। ਹਾਂਜੀ, ਜਦੋਂ ਮੈਂ ਹਨੇਰੇ ਪਿਆ ਉੱਥੇ ਪੁੱਜਿਆ ਅਤੇ ਅੱਗੇ ਹੋਮਗਾਰਡ ਲੱਗੇ ਅਸੀਂ, ਅਤੇ ਉਦੋਂ ਉੱਥੇ ਮੇਰਾ ਇੱਥੇ ਦੋਸਤ ਇੱਕ ਹੈਗਾ
ਤੇਲ ਵਾਲਾ ਵੱਜਦਾ। ਉਹਨੇ ਲੈਟਰਨ ਕਾਲ ਥਾਣੇ ਕੀਤੀ ਵੀ ਗਿਆਨੀ ਉਰੀ ਆਇਆ ਦਾ। ਉਧਰੋਂ ਥਾਣਿਓਂ ਉਹ 5-7 ਆਦਮੀ ਆਪਣੇ ਲੈ ਕੇ ਨਾ ਅਤੇ ਮੇਰੇ ਵੱਲ ਗੁਰਦੁਆਰੇ ਵੱਲ ਆ ਗਿਆ ਸੀ। ਉਧਰੋਂ ਮੈਂ ਜਾ ਰਿਹਾ ਸੀ, ਨਾਲ ਕੋਈ ਹੋਮਗਾਰਡ ਦੇ ਬੰਦੇ ਸੀ 1-2। ਫਿਰ ਇਹਨਾਂ ਨੇ ਜਿੱਥੇ ਵੀ ਮੈਨੂੰ ਇਹ ਸ਼ਹਿਰ ਵਾਲੇ ਮਿਲੇ ਨਾ ਜਿਹੜੇ ਇਹ ਬਹੁਤ ਵਾਰ, ਮੈਂ ਜਾ ਕੇ ਤੇ ਇੱਕ ਨਾ ਲਲਕਾਰਾ ਮਾਰਿਆ ਤਾਂ ਮੈਂ ਨਾਲ ਗਾਲ ਕੱਢੀਆਂ ਨਾਲ। ਜਿੱਥੇ ਬਾਜ਼ਾਰ ਸ਼ੁਰੂ ਹੁੰਦਾ ਨਾ ਉੱਥੇ ਜਾ ਕੇ ਮੈਂ ਇੱਕ ਚਾਂਗਰ ਮਾਰੀ। ਹਾਂਜੀ, ਲੇਕਿਨ ਇਹ ਪੁਲਿਸ ਵਾਲੇ ਜਿਹੜੇ ਨੇ ਇਹ ਕੋਈ ਨਹੀਂ ਬੋਲਿਆ। ਮੈਂ ਤੁਹਾਡੀਆਂ ਮੈਂ ਇਹ ਬਦਲਾ ਲਾਂਗਾ ਜਦੋਂ ਤੁਸੀਂ ਪੰਜਾਬ ਦੀਆਂ ਤੁਹਾਡੀਆਂ ਗੱਡੀਆਂ ਜਾਣੀਆਂ ਨਾ, ਫਿਰ ਮੈਂ ਤੁਹਾਨੂੰ ਵੇਖਾਂਗੇ ਉੱਥੇ। ਮੈਂ ਤੁਹਾਨੂੰ ਵੇਖ ਲਾਂਗੇ ਜਦੋਂ ਤੁਹਾਡੇ ਟਰੱਕ ਤੋਂ ਉੱਧਰ ਜਾਣੇ ਨੇ ਨਾ ਪੰਜਾਬ ਵੱਲ, ਫਿਰ ਤੁਹਾਨੂੰ ਬੰਦਾ ਬਣਾਵਾਂਗਾ ਮੈਂ। ਹਾਂਜੀ, ਪਰ ਉਹ ਬੋਲੇ ਨਹੀਂ, ਉਹਨਾਂ ਨੇ ਜਵਾਬ ਦਿੱਤਾ ਹੈਗਾ। SHO ਵੀ ਸੀ ਨਾਲ ਸੀ, ਹੋਰ ਵੀ ਸੀ। ਮੈਂ ਚਾਂਗਰਾ ਮਾਰੀਆਂ ਬਾਜ਼ਾਰ 'ਚ 2 ਵਾਰੀ। ਉਸ ਤੋਂ ਬਾਅਦ ਮੈਨੂੰ ਇਹ ਥਾਣੇ 'ਚ ਅਸੀਂ ਐਂਟਰ ਹੋਣ ਲੱਗੇ ਹਾਂ ਅਤੇ ਇੱਕ ਠੇਕੇਦਾਰ ਮਿਲਿਆ, ਉਹਦੇ ਦਾ ਚੰਗਾ ਚੱਲਦਾ ਪੁਰਜਾ ਸੀ ਬੰਦਾ। ਮੈਂ ਉਹਨੂੰ ਕਿਹਾ ਖੁਸ਼ ਹੋ ਗਿਆ, ਹੁਣ ਗੁਰਦੁਆਰਾ ਸਾੜ ਦਿੱਤਾ, ਖੁਸ਼ ਹੋ ਗਿਆ। ਨਹੀਂ ਬੋਲਿਆ। ਉੱਥੇ ਮੈਨੂੰ ਫਿਰ ਦੰਤਾ ਵਾਲਾ ਮਿਲ ਗਿਆ, ਡਾਕਟਰ ਗਲੀ 'ਚ ਜਿੱਥੇ ਉਹ ਰਹਿੰਦਾ ਸੀ। ਮੈਨੂੰ ਕਹਿੰਦਾ ਗਿਆਨੀ ਜੀ, ਉਹ ਮੈਨੂੰ ਲੈ ਗਿਆ ਥਾਣੇ ਵਿਚਾਰਾ ਉਦੋਂ ਬੈਠਾ ਸੀ ਹੈਡਮਾਸਟਰ, ਉਹਨਾਂ ਨੇ ਵਾਲ ਬੰਨੇ ਸੀ ਇਹਨਾਂ ਦੇ। ਮੈਨੂੰ ਕਹਿਣ ਲੱਗੇ ਭਈ ਇਹ ਬੰਦੇ ਨੂੰ ਪਛਾਣ ਦਿਓ। ਕਹਿੰਦਾ ਇਹ ਹੈਡਮਾਸਟਰ ਮਨੋਹਰ ਸਿੰਘ। ਮਤਲਬ ਇੰਨੀ ਉਹਦੀ ਬੇਰਹਿਮਤੀ ਕੀਤੀ ਸੀ ਨਾ ਵੀ ਉਹ ਪਛਾਣਿਆ ਨਹੀਂ ਸੀ ਜਾਂਦਾ। ਇਹ ਵੇਖਿਆ, ਫਿਰ ਇੱਕ ਬਜਾਜੀ ਵਾਲਾ ਹੋਰ ਸੀ, ਉਹ ਸੀ, ਉਹਨੂੰ ਪਛਾਣਿਆ। ਉਹਨਾਂ ਦੇ ਇੰਨੀ ਨਹੀਂ ਸੀ ਜਿੰਨੀ ਇਹ ਜਿਹੜੇ ਬੁੱਕਸ ਵਾਲੇ ਨੇ ਨਾ, ਜਿਹੜੇ ਕਿਤਾਬਾਂ ਦੀ ਦੁਕਾਨਾਂ ਵਾਲੇ, ਇਹ ਉਹਦੇ ਨਾਲ ਹੈਡਮਾਸਟਰ ਨਾਲ ਬੜੇ ਲੱਗੇ ਸੀ। ਇਹ ਉਹਨਾਂ ਕੋਲ ਜਾਣ ਕੇ ਨਾ ਕਿਤਾਬ ਲਵਾਉਂਦੇ ਸੀ ਵੀ ਇਹ ਲਵਾਓ, ਅਤੇ ਤਾਂ ਕਰਕੇ ਉਹ ਬਿਲਕੁਲ ਉਹਦਾ ਸਿਰ ਵੀ ਮੁੰਨਿਆ ਸੀ, ਉਹਦੀ ਦਾੜੀ ਵੀ ਮੁੰਨੀ ਸੀ, ਚਾਹੇ ਪਛਾਣਿਆ ਨਹੀਂ ਸੀ ਜਾਂਦਾ ਮੇਰੇ ਤੋਂ ਵੀ ਇਹ ਉਹ ਮਨੋਹਰ ਸਿੰਘ ਹੈ। ਅੱਛਾ, ਇਹਨੇ ਚਿਰ ਨੂੰ ਆ ਗਿਆ ਉਹ ਜਿਹੜੇ ਮਿਲਟਰੀ ਵਾਲੇ ਦੀ ਉੱਥੇ ਲੱਗੀ ਸੀ ਨਾ, ਜਿਹੜੀ ਇੱਕ JCO ਸੀ ਸੂਬੇਦਾਰ, ਅਤੇ 2 ਸਰਦਾਰ ਸੀ ਜਿਹੜੇ ਉਹਦੇ ਅੰਡਰ ਸੀ। ਅੱਛਾ, ਉਹਦੇ ਨਾਲ ਮੇਰੀ ਬਹਿਸ ਹੋ ਗਈ। ਮੈਂ ਕਿਹਾ ਗੱਲ ਸੁਣੋ, ਇਹ ਜਿਹੜਾ ਭਾਣਾ ਵਰਤਿਆ ਇਹ ਉਹਦੇ ਅਕਾਲ ਪੁਰਖ ਦਾ ਭਾਣਾ ਵਰਤਿਆ। ਮੈਂ ਹੱਜਣ ਜਿੰਨੇ ਨੇ ਇਹਨਾਂ ਨੇ ਸਾਡੇ ਇੱਕ ਜਿਹੜੇ ਸਿੱਖ ਕੌਮ ਦਾ ਇੱਕ ਸੈਂਟਰ ਸੀ, ਜਿਹੜਾ ਸੀ ਕੇਂਦਰ ਸੀ, ਉਹਨੂੰ ਇਹਨਾਂ ਨੇ ਉੱਥੇ ਹਮਲਾ ਕੀਤਾ ਅਤੇ ਉਹਦਾ ਬਦਲਾ ਲਿੱਤਾ ਸਿੰਘਾਂ ਨੇ। ਹੈਂ, ਅਤੇ ਮੈਨੂੰ ਧਮਕਾਉਣ ਲੱਗਾ। ਮੈਂ ਕਿਹਾ ਗੱਲ ਸੁਣ, ਸਿੱਖ ਮੌਤ ਨਹੀਂ ਡਰਦਾ। ਜੇ ਤੇਰੇ 'ਚ ਜ਼ਰੂਰਤ ਹੋ ਗਈ ਨਾ, ਮੈਂ ਬੀੜੇ ਖੋਲ੍ਹ ਕੇ ਨਾ ਅੱਗੇ ਕਰ ਦਿੱਤੇ। ਮੈਂ ਕਿਹਾ ਲਾ ਤੇਰੀ ਹਿੰਮਤ ਹੈਗੀ ਨਾ ਅਤੇ ਗੋਲੀ ਚਲਾ ਕੇ ਦੱਸ। ਹਾਂਜੀ, ਖੈਰ ਉਹ ਵਿੱਚ SHO ਨੇ ਪੈ ਕੇ ਅਤੇ ਸ਼ਾਂਤ ਕਰ ਦਿੱਤਾ ਸਾਨੂੰ ਦੋਵਾਂ ਨੂੰ। ਬਸ ਜੀ, ਉਸ ਤੋਂ ਬਾਅਦ ਫਿਰ ਮੈਂ SP ਨੂੰ ਫੋਨ ਕੀਤਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਫਿਰ ਮੈਂ ਮੰਨ ਕਿਹਾ ਵੀ ਇਹਨੂੰ ਕੀ ਮਿਲਣਾ ਹੈਗਾ। ਸਵੇਰੇ ਮੈਨੂੰ ਉਹਨਾਂ ਨੇ ਇੱਕ ਸਿਪਾਹੀ ਦੇ ਨਾਲ ਭੇਜ ਕੇ ਨਾ ਅਤੇ ਬੱਸ 'ਤੇ ਦੂਰ ਜਾ ਕੇ ਬੱਸ 'ਤੇ ਚਾੜ੍ਹ ਦਿੱਤਾ, ਅਤੇ ਮੈਂ ਇੱਥੇ ਮੁੜ ਕੇ ਆ ਗਿਆ। 2-3 ਦਿਨ ਉੱਥੇ ਰਿਹਾ, ਅਤੇ ਫਿਰ ਮੈਨੂੰ ਡਾਕਟਰ ਦੀ ਚਿੱਠੀ ਆਈ, ਕਹਿੰਦਾ ਵੀ ਮੈਂ ਤਾਂ ਆ ਗਿਆ ਵਾਂ। ਕਹਿੰਦਾ ਮੈਂ ਤੂੰ ਆ ਗਿਆ ਤਾਂ ਮੈਂ ਵੀ ਆਉਣ ਲੱਗਾ। ਮੈਂ ਡਰਨਾ ਨਹੀਂ ਹੈਗਾ। ਮੈਂ ਕਿਹਾ ਹੋਰ ਕਿਧਰੇ ਨਹੀਂ ਜਾਣਾ ਹੈਗਾ। ਮੇਰੀ ਇਹਨਾਂ ਨੇ ਨਾ ਸ਼੍ਰੋਮਣੀ ਕਮੇਟੀ ਨੇ ਅਨੰਦਪੁਰ ਸਾਹਿਬ ਬਦਲੀ ਕਰ ਦਿੱਤੀ। ਮੈਂ ਉਹਨੂੰ ਕਿਹਾ ਵੀ ਮੈਂ ਇੱਥੇ ਨਹੀਂ ਰਹਿਣਾ ਹੈਗਾ, ਮੈਂ ਉੱਥੇ ਹੀ ਜਾਣਾ। ਹੈਂ, ਅਸੀਂ ਕਹਿੰਦੇ, ਉਹ ਕਹਿਣ ਲੱਗੇ ਤੇ ਅਸੀਂ ਤਾਂ ਤੇਰੀ ਸੇਫ ਵਾਸਤੇ ਕਹਿੰਦੇ। ਮੈਨੂੰ ਇਹ ਸੇਫ ਵਾਸਤੇ ਕੋਈ ਲੋੜ ਨਹੀਂ। ਹੁਣ ਜਦੋਂ ਇੰਨੀ ਭੀੜ ਬਣੀ ਸੀ ਉਦੋਂ ਕੋਈ ਨਹੀਂ ਬੌੜਿਆ, ਅਤੇ ਹੁਣ ਕੀ ਕੋਈ ਲੋੜ ਨਹੀਂ ਹੈਗੀ। ਮੈਂ ਰਹਿਣਾ ਤਾਂ ਉੱਥੇ ਰਹਿਣਾ, ਨੌਕਰੀ ਕਰਨੀ ਤਾਂ ਉੱਥੇ ਕਰਨੀ, ਨਹੀਂ ਤਾਂ ਮੈਂ ਨਹੀਂ ਕਰਨੀ ਹੈਗੀ। ਉੱਥੋਂ ਮੈਂ ਇੱਥੇ ਆ ਗਿਆ। ਫਿਰ ਇੱਥੇ ਹੁਣ ਪ੍ਰਕਾਸ਼ ਤੇ ਮਹਾਰਾਜ ਦਾ ਹੋਣਾ ਨਹੀਂ ਸੀਗਾ ਕਿ ਕੋਈ
ਇਹ ਸ਼੍ਰੋਮਣੀ ਕਮੇਟੀ ਨੂੰ ਤੇ ਆਪਣੀ ਪਾਈ ਸੀ ਇੱਥੇ। ਹਾਂਜੀ, ਉਸ ਤੋਂ ਬਾਅਦ ਕੀਤਾ ਵੀ 2-3 ਸੱਜਣ ਜਿਹੜੇ ਸਾਡੇ ਜਿਹੜੇ ਮੈਂ ਉਹ ਜਾਂਦਾ ਸੀ ਤੇ ਉਹਦਾ ਐਡਰੈਸ ਲਿਖ ਲੈਂਦਾ ਸੀ ਨਾ। ਉਹ ਇੱਕ SDO ਨੰਗਲ ਦਾ ਸੀ, ਇੱਕ ਹੈਡ ਮਾਸਟਰ ਉਹ ਸਾਥੀ ਦਾ ਨੰਗਲ ਦਾ ਸੀ, ਉਹ ਲੱਗਾ ਹੋਇਆ ਸੀ। ਉਹ ਇੱਕ ATO ਸੀ। ਹਾਂਜੀ, ਇਹਨਾਂ ਨੇ ਪ੍ਰੋਗਰਾਮ ਬਣਾਇਆ ਅਤੇ ਮੈਨੂੰ ਇਹਨਾਂ ਨੇ ਨੰਗਲ ਸੱਦਿਆ। ਉਦੋਂ ਹੈਗੀ ਸੀ ਲੋਹੜੀ। ਹਾਂਜੀ, ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਇੱਕ ਹੈਡ ਮਾਸਟਰ ਵੀ ਸੀ ਉੱਥੇ ਦਾ। ਇਹਨਾਂ ਨੇ ਬਣਾਇਆ ਵੀ ਅਸੀਂ ਸੇਵਾ ਕਰ ਸ਼੍ਰੋਮਣੀ ਕਮੇਟੀ ਨੂੰ ਵਿਚਾਰੀ ਨੂੰ ਆਪਣੀ ਆਪੀ ਪਈ ਹੈ ਅਤੇ ਅਸੀਂ ਇਹ ਸੰਗਤ ਦੇ 'ਚ ਪੈਸਾ ਇਕੱਠਾ ਕਰਕੇ ਨਾ ਅਤੇ ਅਸੀਂ ਉੱਥੇ ਦਾ ਰਿਪੇਅਰਿੰਗ ਜਿਹੜੀ ਨਾ ਜਿਹੜੇ ਦਰਵਾਜ਼ੇ ਸਾੜੇ ਨੇ ਨਾ ਉਹ ਲਵਾ ਕੇ ਨਾ ਅਤੇ ਮਹਾਰਾਜ ਦਾ ਪ੍ਰਕਾਸ਼ ਜਿਹੜਾ ਨਾ ਉਹ ਉੱਥੇ ਕਰਾਉਂਦੇ ਆ। ਖੈਰ ਉੱਥੇ ਸਾਡੇ ਮਾਸਟਰ ਦੀ ਉਹਨਾਂ ਡਿਊਟੀ ਲਾ ਦਿੱਤੀ। ਉਹ ਗਿਆ, ਉਹਨੇ ਲੱਕੜ ਦਾ ਕੰਮ ਕਰਾਇਆ। ਜਿਹੜੇ ਦਰਵਾਜ਼ੇ ਜਿਹੜਾ ਰਪਦਮਨ ਸਿੰਘ ਨੇ ਬਣਾਇਆ ਸੀ ਨਾ, ਉਹ ਉੱਥੇ ਅਸੀਂ ਇਹ ਜਿਹੜਾ ਦੂਜਾ ਹਾਲ ਹੈ ਇਹਦਾ ਅਤੇ ਵੱਡਾ ਕੰਮ ਹੈਗਾ। ਉੱਥੇ ਦਾ 2 ਦਰਵਾਜ਼ੇ, ਇੱਕ ਉਹ ਦਰਵਾਜ਼ਾ ਅਤੇ ਇੱਕ ਮੇਰੇ ਕਮਰੇ ਦਾ ਦਰਵਾਜ਼ਾ ਲਾ ਕੇ ਨਾ ਅਤੇ ਫਿਰ ਮਾਰਚ 'ਚ ਅਸੀਂ ਮਹਾਰਾਜ ਦਾ ਸਰੂਪ ਲਿਆਂਦਾ ਉਹਨਾਂ ਨੇ। ਅਤੇ ਫਿਰ ਉੱਥੇ ਪ੍ਰਕਾਸ਼ ਕੀਤਾ। ਮਤਲਬ 3 ਮਹੀਨੇ ਕਾਹਨੂੰ 5 ਮਹੀਨੇ, ਨਵੰਬਰ ਦਾ ਮਹੀਨਾ ਵੀ, ਦਸੰਬਰ ਦਾ ਵੀ, ਜਨਵਰੀ, ਫਰਵਰੀ ਅਤੇ ਮਾਰਚ ਦੇ ਪਹਿਲੇ ਹਫ਼ਤੇ 'ਚ ਅਸੀਂ ਫਿਰ ਉੱਥੇ ਪ੍ਰਕਾਸ਼ ਕੀਤਾ। ਮੇਰੇ ਖਿਆਲ 'ਚ 3 ਮਾਰਚ ਸੀ ਜਦੋਂ ਅਸੀਂ ਪ੍ਰਕਾਸ਼ ਕੀਤਾ। ਉਹਦੀ ਡੇਟ ਲਿਖੀ ਹੈ ਉਹ ਕਿਤਾਬ ਵਿੱਚ। ਹਾਂਜੀ, ਉਹ ਉੱਥੋਂ ਉਦੋਂ ਪ੍ਰਕਾਸ਼ ਸ਼ੁਰੂ ਕੀਤਾ ਅਤੇ ਉਦੋਂ ਫਿਰ ਪਹਿਲਾਂ 3-4 ਮਹੀਨੇ ਫਿਰ ਰਿਹਾ ਨਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਤਾਂ ਆਪਣੀ ਹੋਸ਼ ਨਹੀਂ ਸੀ ਹੈਗੀ ਵਿਚਾਰੀ ਨੂੰ। ਗੁਰਦੁਆਰਾ ਸਾਹਿਬ ਕੀ ਨੁਕਸਾਨ ਹੋਇਆ ਸੀਗਾ ਜੀ ਉੱਥੇ? ਗੁਰਦੁਆਰਾ ਸਾਹਿਬ ਦੇ ਇੱਕ ਤਾਂ ਉਹਦੇ ਕੀਮਤੀ ਬੜੀ ਚੀਜ਼ ਸੀ। ਇੱਕ ਗੁਰੂ ਸਾਹਿਬ ਜੀ ਦਾ ਨਾ ਹੱਥ ਲਿਖ ਕੋਈ ਸੀ 10ਮ ਗ੍ਰੰਥ, ਇੱਕ ਤਾਂ ਉਹ ਨਾ ਸਾੜਿਆ। ਹਾਲਾਂਕਿ ਸੈਕਟਰੀ ਮੇਰੇ ਕੋਲ ਮੰਗਦਾ ਸੀ ਵੀ ਇਹ ਦੇ, ਅਸੀਂ ਇਹਦੀ ਰਿਸਰਚ ਕਰੀਏ। ਮੈਂ ਕਿਹਾ ਜੀ ਇਹ ਇੱਥੋਂ ਦੀ ਨਿਸ਼ਾਨੀ ਹੈ, ਇਹ ਨਹੀਂ ਮੈਂ ਦੇ ਸਕਦਾ। ਇਹ ਗੁਰਦੁਆਰਾ ਸਾਹਿਬ ਦੀ ਇੱਥੇ ਦੀ ਨਿਸ਼ਾਨੀ ਹੈ ਗੁਰੂ ਸਾਹਿਬ ਦੀ, ਇਹ ਨਹੀਂ ਮੈਂ ਦੇ ਸਕਦਾ ਹੈਗਾ। ਇੱਕ ਮਹਾਰਾਜ ਦੇ ਸਰੂਪ ਇਹਨਾਂ ਸਾੜੇ, ਇੱਕ ਉਹ 10ਮ ਗ੍ਰੰਥ ਸਾੜਿਆ। ਬਾਕੀ ਸਾਰਾ ਸਮਾਨ, ਮੇਰਾ ਸਮਾਨ ਸਾਰਾ, ਤੇ ਕੋਈ ਮੰਜੇ ਪੀੜਾ ਕੋਈ ਰਹਿ ਨਹੀਂ ਦਿੱਤਾ, ਸਭ ਕੁਛ ਸਾੜ ਦਿੱਤਾ ਸੀ ਇਹਨਾਂ। ਨਦੌਣ ਸਾਹਿਬ ਜਿਹੜੇ ਦੂਜੇ ਸਿੱਖ ਸੀਗੇ ਜੀ, ਜਿਹੜੇ ਬਾਜ਼ਾਰ ਵਾਲੇ ਜਾਂ ਦੁਕਾਨ ਵਾਲੇ, ਉਹਨਾਂ ਦਾ ਕੀ? ਉਹਨਾਂ ਦੀਆਂ 2-3 ਭਾਟੀਆਂ ਦੀਆਂ ਦੁਕਾਨਾਂ ਸੀ, 2 ਕਿ 3 ਸੀ। ਉਹਨਾਂ ਨੇ ਬਜਾਜੀ ਦਾ ਸਾਰੀ ਲੁੱਟੀ ਸੀ ਇਹਨਾਂ ਨੇ, ਸ਼ਹਿਰ ਵਾਲਿਆਂ ਨੇ, ਕਿਉਂ ਲੱਗਦੇ ਸੀ ਨਾ, ਕੰਮ ਉਹਨਾਂ ਦਾ ਚੰਗਾ ਸੀ ਅਤੇ ਇਸ ਕਰਕੇ ਉਹਨਾਂ ਬਜਾਜੀ ਲੁੱਟੀ। ਇੱਕ ਨੇ ਤੇ ਆਣ ਕੇ ਫਿਰ ਇੱਥੇ ਹੁਸ਼ਿਆਰਪੁਰ ਆ ਗਿਆ ਅਤੇ ਇਹਦੇ ਚੌਧਰੀ ਬਲਬੀਰ ਹੁੰਦਾ ਸੀ ਨਾ, ਚੰਗਾ ਹੈਗਾ ਸੀ, ਕਿਹੜੀ ਪਾਰਟ ਨਾਲ ਸੰਬੰਧ ਸੀ, ਚੰਗਾ ਮਸ਼ਹੂਰ ਬੰਦਾ ਸੀ। ਉਹਦੀ ਮੌਤ ਹੋਈ ਅਤੇ ਫਿਰ ਇੱਥੇ ਵੀ ਦੰਗੇ ਹੋਏ ਅਤੇ ਉਹਨਾਂ ਰੋਟੀ ਦੁਕਾਨ ਇੱਥੇ ਆਣ ਕੇ ਪਾਈ ਅਤੇ ਇੱਥੇ ਵੀ ਸਾੜ ਦਿੱਤੀ। ਇੱਥੇ ਆਣ ਕੇ ਫਿਰ ਉਹਨੇ ਬੰਦੇ ਨੇ ਉਸੇ ਜਾ ਕੇ ਉੱਥੇ ਨਦੌਣ 'ਚ ਦੁਕਾਨ ਪਾਈ, ਫਿਰ ਲਹਿਰ ਬਹਿਰ ਹੋ ਗਈ ਉਹਨਾਂ ਦੀ। ਹਮਲੇ ਤੋਂ ਪਹਿਲਾਂ ਉੱਤੇ ਕਿੰਨੀ ਕੁ ਆਬਾਦੀ ਸਿੱਖ ਰਹਿੰਦੇ ਸੀ? ਹਾਂਜੀ, ਸਿੱਖਾਂ ਦੀ ਦੇਖੋ ਜੀ ਆਬਾਦੀ ਇਹ 3-4 ਬਿਜ਼ਨਸਮੈਨ ਸੀ। ਇੱਕ ਡਾਕਟਰ ਸੀਗਾ ਦੰਦਾਂ ਵਾਲਾ ਜਿਹੜਾ ਪਰਮਾਨੈਂਟ ਇੱਥੇ ਰਹਿੰਦਾ ਸੀ। ਡੈਂਟਲ ਦਾ ਕੀ ਨਾਮ ਸੀਗਾ ਜੀ? ਡੈਂਟਲ ਦਾ ਪ੍ਰਤਾਪ ਸਿੰਘ। ਬਾਕੀ ਦੇ ਜਾਂ ਬਾਕੀ ਇਹ ਕੱਪੜਿਆਂ ਵਾਲੇ ਸੀ ਭਾਟੀਏ, ਇਹਨਾਂ ਦੀ 2-3 ਦੁਕਾਨਾਂ ਸੀ। ਹਾਂਜੀ, ਅਤੇ ਬਾਕੀ ਤੇ ਮੁਲਾਜ਼ਮ ਸੀ, ਕੋਈ ਮੁਲਾਜ਼ਮ ਆ ਗਿਆ ਜਾਂ ਟ੍ਰਾਂਸਫਰ ਹੋ ਗਿਆ ਅਤੇ ਫਿਰ ਉੱਥੋਂ ਟੁਰ ਗਿਆ। ਇੱਦਾਂ ਹੀ 5-7 ਪਰਿਵਾਰ ਸੀ, ਇਸ ਤੋਂ ਵੱਧ ਨਹੀਂ ਸੀ ਹੈਗਾ। ਜਦੋਂ ਮੈਂ ਗਿਆ ਵਾਂ ਉਦੋਂ ਤੇ ਲੋਕਲ ਕਮੇਟੀ ਸੀ ਅਤੇ
ਉੱਥੇ ਦਾ ਲੋਕਲ ਹੀ ਬੰਦਾ ਸੀ ਜਿਹਨਾਂ ਉਹਨਾਂ ਆਪ ਆਪਣੀ ਸਿਫਾਰਿਸ਼ ਨਾਲ ਰੱਖਿਆ ਸੀ, ਉਹਨੂੰ ਪਾਠ ਪੂਠ ਕੋ ਨਹੀਂ ਸੀ ਆਉਂਦਾ। ਮੈਂ ਜਾ ਕੇ ਬੜਾ ਹੈਰਾਨ ਹੋਇਆ ਪਰ ਜਦੋਂ ਮੈਂ ਸਵੇਰੇ ਉੱਠ ਕੇ ਪ੍ਰਕਾਸ਼ ਕਰਨ ਲੱਗਾ ਨਾ, ਕਿਉਂਕਿ ਇੱਕੋ ਜਿਹਾ ਕਮਰਾ ਸੀ ਉਹ, ਅਤੇ ਉੱਥੇ ਸੁੱਖ ਆਸਣ ਹੁੰਦਾ ਸੀ। ਮੈਂ ਪ੍ਰਕਾਸ਼ ਕਰਨ ਲੱਗਾ, ਮੈਂ ਵੇਖਿਆ, ਹੈਰਾਨ ਰਹਿ ਗਿਆ। ਮੈਂ ਕਿਹਾ ਇਹ ਪੁੱਠਾ ਕੀਤਾ, ਮਤਲਬ ਜਿਹੜਾ ਸਟਾਰਟਰ ਆ ਉਹ ਕੰਮ ਉੱਤੇ ਆਉਣਾ ਚਾਹੀਦਾ ਨਾ, ਉਹ ਐ ਕਰਕੇ ਇੱਜ਼ਤ ਕੀਤੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ ਇਹ ਕੀ ਕੀਤਾ, ਤੁਸੀਂ ਮਹਾਰਾਜ ਦੇ ਤੁਹਾਨੂੰ ਸੁੱਖ ਆਸਣ ਕਰਨਾ ਨਹੀਂ ਆਉਂਦਾ? ਖੈਰ ਉਹ ਚੁੱਪ ਕਰ ਗਿਆ। ਮਤਲਬ ਪਹਿਲਾਂ ਤਾਂ ਫਿਰ ਲੋਕਲ ਕਮੇਟੀਆਂ ਰਹੀਆਂ ਨਾ ਉੱਥੇ, ਤੁਹਾਨੂੰ ਦੱਸਿਆ ਜਿਵੇਂ, ਅਤੇ ਇੱਕ ਪਹਿਲਾਂ ਬੰਦਾ ਵੀ ਉਹ ਵੀ 20 ਕੁ ਸਾਲ ਉੱਥੇ ਰਿਹਾ, ਸੈਣੀ ਸੀ ਉਹ। ਇੱਥੇ ਉਹਦੇ ਰਿਸ਼ਤੇਦਾਰ ਵੀ ਸੀ ਇਹਦੇ ਮਰਾਦਪੁਰ ਕੋਲ। ਉਹ ਵੀ ਆਪਣੀ ਫਿਰ ਲੋਕਲ ਕਮੇਟੀ ਹੋਣੀ ਆਪਣੀ ਮਨਮਾਨੀ ਕਰਦਾ ਸੀ। ਖੈਰ ਉਹਨੂੰ ਤਾਂ ਮੈਂ ਜਾਣਦਾ ਨਹੀਂ ਹੈਗਾ, ਉਹਦਾ ਨਾਂ ਹੀ ਸੁਣਿਆ ਹੈਗਾ, ਅਤੇ ਉਹਦਾ ਮੁੰਡਾ ਆਇਆ ਸੀ ਅਤੇ ਉਹਦੇ ਨਾਲ ਵੀ ਮੁਲਾਕਾਤ ਹੋਈ। ਉਸ ਤੋਂ ਪਹਿਲਾਂ ਵੀ ਫਿਰ ਇੱਦਾਂ ਹੀ ਕਮੇਟੀਆਂ ਬਣਦੀਆਂ ਰਹੀਆਂ ਅਤੇ ਗ੍ਰੰਥੀ ਰਹੇ ਨੇ। ਜਿਹੜਾ ਮੈਂ ਤੁਹਾਨੂੰ ਇਹ ਰੁਪਿੰਦਰ ਸਿੰਘ ਵਾਲਾ ਦੱਸਿਆ ਨਾ, ਜਦੋਂ ਇਹ ਪਹਿਲਾਂ ਇਹ ਕਦੋਂ ਬਣਾਇਆ, ਇਸ ਦਾ ਨਹੀਂ ਮੈਨੂੰ ਪਤਾ ਵੀ ਕਦੋਂ ਉਹਨਾਂ ਸੇਵਾ ਕੀਤੀ। ਜਿਵੇਂ ਪੁਰਾਣੇ ਉਹ ਰੇਲਵੇ ਦੇ ਸਟੇਸ਼ਨ ਦੇ ਉਹ ਹੁੰਦੇ ਸੀ ਨਾ ਦੂਜੇ ਕਮਰੇ ਡਾਟਾਂ ਵਾਲੇ, ਇਸ ਕਿਸਮ ਦੇ ਉਹ ਡਾਟਾਂ ਵਾਲੇ ਬਣਾਏ ਸੀ ਉਹਨਾਂ। ਉਹ ਬਹੁਤ ਚਿਰਾਂ ਦੇ ਸੀ ਮੇਰੇ ਖਿਆਲ। ਉਸ ਤੋਂ ਬਾਅਦ ਫਿਰ ਭਾਈ ਜਿਹੜੀ ਮੈਂ ਜੋਗਿੰਦਰ ਲੈਣ ਵਾਲੀ ਹੈ ਨਗਰ ਲੈਣ, ਪਠਾਨਕੋਟ ਤੋਂ ਜੋਗਿੰਦਰ ਨਗਰ, ਹਾਂ ਜੋਗਿੰਦਰ ਨਗਰ ਵਾਲੀ ਲੈਣ ਜਿਹੜੀ ਸੀ ਨਾ, ਇਹ 1929 ਨੂੰ ਬਣੀ। ਅਤੇ ਇਹਦਾ ਠੇਕੇਦਾਰ ਸੀ ਅੰਗਰੇਜ਼ਾਂ 'ਚ ਕੰਡਕਟਰ ਸੀ ਸਰਦਾਰ ਵਿਸਾਖਾ ਸਿੰਘ। ਹਾਂਜੀ, ਉਹ ਦਿੱਲੀ ਰਸੀਨਾ 'ਚ ਰਹਿੰਦਾ ਸੀ। ਰਈਏ ਦੇ ਕੋਲ ਉਹਦਾ ਬੋਰਡ ਲੱਗਾ ਹੈ ਸੜਕ ਦੇ ਉੱਤੇ ਹੀ, ਪਿੰਡ ਮੁੱਛਲਾ, ਉੱਥੇ ਦਾ ਰਹਿਣ ਵਾਲਾ ਸੀ। ਹਾਂਜੀ, ਜਦੋਂ ਉੱਥੇ ਦਾ ਰਹਿਣ ਵਾਲਾ ਸੀ ਅਤੇ ਉਹਨੂੰ ਦੱਸਿਆ ਗਿਆ, ਅਤੇ ਇਹ ਜਿਹੜਾ ਉਦੋਂ ਫਿਰ ਜਿਹੜਾ ਗੁਰਦੁਆਰਾ ਸਾਹਿਬ ਸੀ ਨਾ, ਇਹ ਇੱਕ ਹਿੰਦੂ ਪਰਿਵਾਰ ਕੋਲ ਸੀ। ਉਹਨੂੰ ਸਿੰਘ ਕਹਿੰਦੇ ਸੀ ਉਹਨਾਂ ਨੂੰ, ਬਾਜ਼ਾਰ ਵਾਲੇ ਤਾਂ ਮੋਨੇ ਸੀ। ਅੱਛਾ, ਉਹ 3-4 ਕਿੱਲੇ ਪਹਿਲੇ ਵੀ ਸੀ ਨਾ, ਅਤੇ ਉਹ ਵੀ ਵਾਹੁੰਦੇ ਸੀ, ਸਭ ਕੁਝ ਕਰਦੇ ਸੀ। ਅੱਛਾ, ਜਦੋਂ ਇਹ 1929 'ਚ ਇਹ ਲੈਣ ਕੰਪਲੀਟ ਹੋਈ ਤਾਂ ਉਹ ਉਹਦੇ ਕੋਲ ਗਿਆ, ਉਹਨਾਂ ਦਾ ਬਜ਼ੁਰਗ ਜਿਹੜਾ ਉੱਥੇ ਗੁਰਦੁਆਰੇ ਸੇਵਾ ਕਰਦਾ ਸੀ। ਉਹਨਾਂ ਨੇ ਜਾ ਕੇ ਕਿਹਾ ਵੀ ਇੱਦਾਂ ਦਾ ਇਹ ਇਤਿਹਾਸਕ ਗੁਰਦੁਆਰਾ ਅਤੇ ਤੁਸੀਂ ਇਹਦੀ ਸੇਵਾ ਕਰੋ। ਉਦੋਂ ਫਿਰ ਨੇ ਭਾਈ ਵਿਸਾਖਾ ਸਿੰਘ ਨੇ, ਠੇਕੇਦਾਰ ਨੇ, ਇਹ ਜਿਹੜਾ ਮੌਜੂਦਾ ਜਿਹੜਾ ਮੈਂ ਤੁਹਾਨੂੰ ਫੋਟੋ ਦਿਖਾਈ ਹੈ ਨਾ, ਇਹ ਇੱਕ ਕਮਰਾ ਬਣਾ ਕੇ ਨਾ, ਅਤੇ ਚੰਗਾ ਥੜਾ ਵੀ ਚੰਗਾ ਵੱਡਾ ਬਣਾ ਕੇ ਇਹ ਫਿਰ ਗੁੰਮਦ ਵਾਲਾ ਇਹ ਉਹਨੇ ਬਣਾਇਆ ਸੀ। ਉਦੋਂ ਪ੍ਰਕਾਸ਼ ਇਹ ਕੀਤਾ ਸੀ। ਅਤੇ ਉਹ ਜਿਹੜੇ ਕਮਰੇ ਪਾਇਆ ਰੁਪਿੰਦਰ ਸਿੰਘ ਨੇ ਬਣਾਏ ਸੀ, ਉਹ ਫਿਰ ਇਹਨਾਂ ਰੈਜ਼ੀਡੈਂਸ ਗ੍ਰੰਥੀ ਵਾਸਤੇ ਬਣਾ ਦਿੱਤਾ ਸੀ। ਦੋਵੇਂ ਕੱਪੜੇ ਪਰ ਉਦੋਂ ਟੁੱਟੇ ਰਹੇ ਸੀ। ਜਦੋਂ ਮੈਂ ਗਿਆ ਸੀ ਥੋੜ੍ਹੀ ਕੁ ਰਿਪੇਅਰ ਕੀਤੀ ਜਾ ਕੇ ਸ਼੍ਰੋਮਣੀ ਕਮੇਟੀ ਕੋਲ ਫੰਡ ਲੈ ਕੇ ਨਾ, ਅਤੇ ਉਹਨੂੰ ਦਰਵਾਜ਼ੇ ਦਰੂਜੇ ਕੋਈ ਨਹੀਂ ਸੀ ਉਹ ਲਵਾਏ। ਫਿਰ ਕੋਈ ਕਦੀ ਪਲਸਤਰ ਨਹੀਂ ਸੀ ਹੋਇਆ। ਗੁੰਮਦ ਵੀ ਵੇਖਣਾ ਤੁਸੀਂ ਕੀ ਹਾਲਤ ਹੋਈ ਸੀ। ਉਹ ਤੋਂ ਫਿਰ ਸਿੰਘਾਂ ਨਾਲ ਮਿਲ ਕੇ ਅਤੇ ਇਹਨਾਂ ਨੂੰ ਅਸੀਂ ਰੰਗ ਰੁੰਗ ਕਰਾਇਆ। ਉਦੋਂ ਇੱਥੋਂ ਕੰਮ ਸ਼ੁਰੂ ਹੋਇਆ। ਉਸ ਤੋਂ ਬਾਅਦ ਫਿਰ ਮੈਂ ਇਹ ਸੋਚਣਾ ਵੀ ਇਹ ਸਾਥੀ ਸਾਡੇ ਕੋਲ ਮੇਰੇ ਕੋਲ ਗਿਆ 1980 'ਚ। ਇਹਨਾਂ ਨੇ ਬੋਰਡ ਪੜ੍ਹਿਆ ਉਹਦਾ ਨਿਸ਼ਾਨ ਸਾਹਿਬ ਦਾ, ਅਤੇ ਮੈਨੂੰ ਉਹਨਾਂ ਦੱਸਿਆ ਵੀ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਇਹ ਦੱਸੋ ਵੀ ਨੰਦੌਣ ਦੀ ਲੜਾਈ ਜਿਹੜੀ ਹੈ ਨਾ ਉਹ ਕਦੋਂ ਲੜੀ ਗਈ, ਗੁਰੂ ਸਾਹਿਬ ਨੇ ਲੜੀ। ਮੈਂ ਚਾਹੁੰਦਾ ਵਾਂ ਵੀ ਉਹ ਸਮਾਗਮ ਨੂੰ ਸਲਾਨਾ ਸਮਾਗਮ ਦੇ ਰੂਪ ਵਿੱਚ ਮਨਾਇਆ ਜਾਵੇ।
ਉਹ ਘਰ ਆਣ ਕੇ ਉਹਨੇ ਪੜ੍ਹਿਆ, ਉਹਨੇ ਕਿਹਾ ਮੈਨੂੰ ਭੱਟਾਂ ਦੀਆਂ ਵਹੀਆਂ 'ਚ ਇਹ ਉਦੋਂ ਭੱਟ ਜਿਹੜੇ ਸੀ ਨਾ ਇਹ ਲਿਖਦੇ ਸੀ, ਜਿਹੜੀਆਂ ਕੋਈ ਜਾਂਦਾ ਸੀ ਨਾ ਇੰਸੀਡੈਂਟ ਹੁੰਦੇ ਸੀ, ਇਹ ਵਹੀਆਂ 'ਤੇ ਲਿਖਦੇ ਹੁੰਦੇ ਸੀ। ਅਤੇ ਉਹ ਇਹਨਾਂ ਨੇ ਨਾ ਇਤਿਹਾਸ 'ਚ ਪੜ੍ਹ ਕੇ ਨਾ ਅਤੇ ਇਹਨਾਂ ਨੇ ਮੈਨੂੰ ਚਿੱਠੀ ਲਿਖੀ, ਭਾਈ ਸਾਹਿਬ ਜੀ ਵੀ ਇਹ 22 ਚੇਤਰ ਅਤੇ 1747 ਬਿਕਰਮੀ ਨੂੰ ਇਹ ਲੜਾਈ ਲੜੀ ਗਈ। ਮੈਨੂੰ ਚਿੱਠੀ 'ਚ ਇਹਨਾਂ ਲਿਖਿਆ। ਮੈਂ ਇਹਨਾਂ ਨੂੰ ਮੋੜਵੀਂ ਜਵਾਬ ਦਿੱਤਾ, ਮੈਂ ਕਿਹਾ ਵੀ ਇੰਝ ਕਰੋ 22 ਚੇਤਰ ਨੂੰ ਅਸੀਂ ਇਹ ਸਮਾਗਮ ਜਿਹੜਾ ਮਨਾਉਣਾ ਸ਼ੁਰੂ ਕਰ ਦਿਆਂਗੇ। ਇਹ ਵੀ ਫਿਰ ਗਏ ਉੱਥੇ, ਸਾਥੀ ਹੋਰੀ ਵੀ ਨਾਲ, ਇਹਨਾਂ ਦਾ ਹੈੱਡ ਮਾਸਟਰ ਸੀ ਉਹ ਰਜਿੰਦਰ ਸਿੰਘ ਸੋਢੀ। ਹਾਂਜੀ, ਉੱਥੋਂ ਉਦੋਂ ਤੋਂ ਮਨਾਉਣਾ ਅਸੀਂ ਸ਼ੁਰੂ ਕੀਤਾ ਅਤੇ ਵੇਖ ਲਓ ਵੀ ਹੁਣ ਤਾਂ ਇੱਕ ਮਨਾਉਂਦੇ ਆਏ। ਫਿਰ ਜਿਹੜਾ ਇਹਨੇ ਬੰਦੇ ਨੇ ਕਿਸੇ ਨੇ ਜਾਣਾ ਉੱਥੇ ਮੱਥਾ ਟੇਕਣ ਵਾਸਤੇ, ਉਹਦਾ ਅਸੀਂ ਨਾਂ ਲਿਖ ਲੈਣਾ। ਹਾਂਜੀ, ਅਤੇ ਜਦੋਂ ਇਹ ਸਮਾਗਮ ਹੋਣਾ ਫਿਰ ਉਹਨਾਂ ਨੂੰ ਚਿੱਠੀਆਂ ਪਾਉਣੀਆਂ ਵੀ ਤੁਸੀਂ ਇਸ ਸਮਾਗਮ 'ਤੇ ਆਓ। ਉਦੋਂ ਤੋਂ ਅਸੀਂ ਇਹ ਮਨਾਉਣਾ ਸ਼ੁਰੂ ਕੀਤਾ। ਮਤਲਬ ਇਹ 1980 ਤੋਂ ਜਿੱਤ ਸਮਾਗਮ ਜੰਗ ਨੰਦੌਣ। ਇੱਕ ਤਾਂ ਉਦੋਂ 1990 ਵਿੱਚ ਨਾ ਅਸੀਂ ਇਹਦੀ ਸ਼ਤਾਬਦੀ ਮਨਾਈ ਅਤੇ 5 ਸਕਾਲਰ ਜਿਹੜੇ ਸੀ ਨਾ, ਇੱਕ ਗੁਰੂ ਨਾਨਕ ਯੂਨੀਵਰਸਿਟੀ ਦਾ, ਇੱਕ ਪਟਿਆਲਾ ਯੂਨੀਵਰਸਿਟੀ ਦਾ ਅਤੇ ਇੱਕ ਹੋਰ ਸੀ, ਉਹ ਇੱਥੋਂ ਦਾ ਲੋਕਲ ਹੀ ਸੀ, ਉਹ ਚੰਗਾ ਮਸ਼ਹੂਰ ਸੀ। ਇੱਕ ਹੈ ਸਾਥੀ ਹੋਰੀ। ਇਹਨਾਂ ਨੂੰ ਫਿਰ ਕਿਹਾ ਵੀ ਤੁਸੀਂ ਇਹਦੇ ਬਾਰੇ ਰਿਸਰਚ ਲਿਖੋ, ਗੁਰੂ ਸਾਹਿਬ ਦੀ ਲੜਾਈ ਬਾਰੇ। ਫਿਰ ਇਹਨਾਂ ਨੇ ਉਹ ਲਿਖ ਕੇ ਅਤੇ ਇੱਥੇ ਭੇਜੇ। ਫਿਰ ਉੱਥੇ ਪੜ੍ਹ ਕੇ ਪੇਪਰ ਸੁਣਾਇਆ ਗਿਆ। ਇਹ ਫਿਰ ਕਿਤਾਬਾਂ ਜਿਹੜੀਆਂ ਨਾ ਉਦੋਂ ਛਪੀਆਂ ਨੇ, ਇੱਕ ਸਮਾਗਮ ਜੰਗ ਨੰਦੌਣ ਅਤੇ ਇੱਕ ਨੰਦੌਣ ਦੀ ਜੰਗ। ਨੰਦੌਣ ਦੀ ਲੜਾਈ ਮਸ਼ਹੂਰ ਹੈ ਇਹਦੇ 'ਚ। ਨੰਦੌਣ ਦੀ ਲੜਾਈ ਹੈਗੀ ਹੈ ਨਾ ਪਹਿਲੀ ਹੈਗੀ ਹੈ ਭੰਗਾਣੀ ਦੀ, ਉਹ ਪਹਾੜੀ ਰਾਜਿਆਂ ਨਾਲ ਹੋਈ। ਇੱਥੇ ਪਹਾੜੀ ਰਾਜਿਆਂ ਦੀ ਮਦਦ ਕੀਤੀ ਅਤੇ ਮੁਗਲਾਂ ਨਾਲ ਹੋਈ। ਅਨੰਦਪੁਰ ਸਾਹਿਬ ਤੋਂ ਜਿਹੜਾ ਭੀਮ ਚੰਦ ਸੀ ਨਾ, ਬਿਲਾਸਪੁਰ ਦਾ ਰਾਜਾ, ਇਹਦਾ ਸੀ ਕੋਈ ਕਹਿ ਲਓ ਵਿਚੋਲੀਆ, ਉਹਨੂੰ ਪੰਮਾ ਪੰਡਤ ਕਹਿੰਦੇ ਸੀ। ਪੰਮਾ ਉਹਨੂੰ ਭੇਜਿਆ ਵੀ ਗੁਰੂ ਸਾਹਿਬ ਨੂੰ ਕਹਿ ਜਾ ਕੇ ਵੀ ਇਹਨਾਂ ਨੇ ਨਾ ਜਿਹੜੇ ਸੈਂਟਰ ਵਾਲੇ ਸੀ, ਮੁਗਲ ਰਾਜ ਵਾਲੇ, ਇਹਨਾਂ ਨੇ ਨਾ ਇਹਨਾਂ ਨੂੰ ਨਾ ਕਿਹਾ ਸੀ ਵੀ ਤੁਸੀਂ ਸਾਡਾ ਇਹ ਕਰ ਦਿੰਦੇ ਹੁੰਦੇ ਸੀ, ਜਿਹਨੂੰ ਟੈਕਸ ਕਹਿੰਦੇ ਨੇ। ਹਾਂਜੀ, ਇਹਨਾਂ ਨੇ ਕਰ ਨਹੀਂ ਸੀ ਦਿੱਤਾ। ਇਹਨਾਂ ਨੇ ਫਿਰ ਜਾ ਕੇ ਭੀਮ ਚੰਦ ਨੇ ਬੰਦੇ ਭੇਜੇ ਉਹਦੇ ਕੋਲੋਂ, ਮਹਾਰਾਜ ਕੋਲ, ਵੀ ਸਾਡੀ ਮਦਦ ਕਰੋ, ਸਾਡੇ 'ਤੇ ਉਹ ਹਮਲਾ ਕਰਨ ਲੱਗੇ ਨੇ। ਉਹਨਾਂ ਨੇ ਪਹਿਲਾਂ ਇਹਨਾਂ ਨੂੰ ਅਗਾਹ ਕੀਤਾ ਸੀ ਵੀ ਦਿਓ, ਨਹੀਂ ਤਾਂ ਅਸੀਂ ਤੁਹਾਡੇ 'ਤੇ ਹਮਲਾ ਕਰਾਂਗੇ। ਗੁਰੂ ਸਾਹਿਬ ਜੀ ਫਿਰ ਉੱਥੋਂ 500 ਸਿੱਖ ਲੈ ਕੇ ਨਾ ਖੁਦ ਆਪੋ ਇੱਥੇ ਆਏ। ਰਸਤੇ 'ਚ ਉਹਨਾਂ ਨੇ ਇੱਕ ਪੜਾਅ ਕੀਤਾ, ਉਨੇ ਤੋਂ 16 ਕਿਲੋਮੀਟਰ ਇੱਕ ਸਲੂਰੀ ਸਾਹਿਬ ਗੁਰਦੁਆਰਾ ਹੈ, ਹਿਸਟੋਰੀਕਲ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਰਾਤ ਨੂੰ ਸਟੇ ਕੀਤਾ। ਉਹ ਦਾਸ ਨੇ ਆਪਾਂ ਵੇਖਿਆ। ਹਾਂਜੀ, ਇਹ ਪੱਤਣ ਰਾਹੀਂ ਆਏ ਦਰਿਆ ਤੋਂ ਗੁਰੂ ਸਾਹਿਬ ਜੀ। ਅਗਲੇ ਦਿਨ ਘੋੜਿਆਂ 'ਤੇ ਚੜ੍ਹ ਕੇ ਗੁਰੂ ਸਾਹਿਬ ਜੀ ਨੇ ਫਿਰ ਇੱਥੇ ਨੰਦੌਣ ਪੁੱਜੇ। ਉਹ ਅਸੀਂ ਰਸਤਾ ਵੀ ਟਰੇਸ ਕੀਤਾ ਇਹ ਸਾਥੀ ਨਾਲ ਰਲ ਕੇ ਨਾ, ਵੀ ਉਹਦੀ ਇਹ ਜਿਹੜੀਆਂ ਇਹ ਸੜਕਾਂ ਜਿਹੜੀਆਂ ਹੋਈਆਂ ਨੇ ਇਹ ਨਹੀਂ ਸੀ ਹੈਗੀਆਂ ਉਦੋਂ। ਤਾਂ ਉਹ ਖੱਚਰਾਂ ਦਾ ਜਿਹੜਾ ਰਸਤਾ ਸੀ ਨਾ ਉਹ ਹੁੰਦਾ ਸੀ, ਪੱਕੀਆਂ ਸੜਕ ਕਿੱਥੇ ਹੁੰਦੀਆਂ ਸੀ, ਜਿਹੜੇ ਪਏ ਹੁੰਦੇ ਸੀ ਨਾ, ਜਿਵੇਂ ਕਿ ਪਿਆ ਹੁੰਦਾ, ਉਹ ਰਸਤੇ ਸੀ। ਉਹ ਅਸੀਂ ਟਰੇਸ ਕੀਤੇ ਵੀ ਕਿ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਇੱਥੇ ਆਏ। ਉੱਥੇ ਫਿਰ ਗਾਇ ਗੱਚ ਲੜਾਈ ਹੋਈ। ਉੱਥੇ ਨਾ 2.5 ਘੜੀਆਂ ਜਿਹੜਾ ਨਾ ਉਹ ਬਾਗ ਨਾਲਾ ਇੱਕ ਵੱਜਦਾ, ਉਹ ਖੂਨ ਦਾ ਭਰ ਕੇ ਵਗਿਆ।
ਤੇ ਅਲਫ ਖਾਨ ਸੀ ਜਿਹੜਾ ਇਹਨਾਂ ਦਾ ਸੈਣੀ ਸੀ, ਸੈਨਾਪਤੀ ਸੀ ਮੁਗਲ ਸੈਨਾ ਦਾ। ਇਹਨਾਂ ਨੇ ਉੱਥੇ ਜਿੱਥੇ ਅੱਡਾ ਨਾ ਉੱਥੇ ਪਹਾੜੀ ਜਿਹੀ ਲੱਗਦੀ ਹੈ ਨਾ, ਉੱਥੇ ਕਾਠ ਦਾ ਕਿਲ੍ਹਾ ਬਣਾਇਆ ਸੀ। ਲੱਕੜ ਆਮ ਮਿਲ ਜਾਂਦੀ, ਉੱਥੇ ਬਣਾ ਕੇ ਫਿਰ ਗੁਰੂ ਸਾਹਿਬ ਜੀ ਨੇ ਉੱਥੇ ਉਹਨਾਂ 'ਤੇ ਹੱਲਾ ਕੀਤਾ ਅਤੇ ਉਹ ਜਿੱਤ ਗਏ ਗੁਰੂ ਸਾਹਿਬ ਜੀ। ਉਸ ਤੋਂ ਬਾਅਦ ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਉੱਥੇ 8 ਦਿਨ ਰਹੇ। ਉੱਥੇ ਗੁਰਦੁਆਰਾ ਸਾਹਿਬ ਜੀ ਪਿੱਪਲ ਬੜੇ ਸੀ ਹੁੰਦੇ। ਮੇਰੇ ਹੁੰਦਿਆਂ ਤੇ ਇੱਕ ਉਹ ਗੁਰਦੁਆਰੇ ਸਾਹਿਬ ਕੋਲ ਸੀ ਪਿੱਪਲ ਸੀ, ਅਤੇ ਬਾਕੀ ਵਟਲਾ ਸੀ, ਇੱਕ ਥੱਲੇ ਸੀ ਜਿੱਥੇ ਉਹ ਸ਼ਮਸ਼ਾਨ ਘਾਟ ਬਣਾਇਆ ਸੀ। ਬਸ ਇਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਉੱਥੋਂ ਮੁੜ ਕੇ ਅਤੇ ਇਹ ਸਲੂਰੀ ਵੱਜਦਾ ਪਿੰਡ, ਉੱਥੋਂ ਰਾਹੀਂ ਹੋ ਕੇ ਨਾ ਅਤੇ ਫਿਰ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਪੁੱਜ ਗਏ ਸੀ। ਰਸਤੇ 'ਚ ਇੱਕ ਪੜਾਅ ਕੀਤਾ ਸੀ ਉਹਨਾਂ, ਉਹ ਵੀ ਅਸੀਂ ਕੀਤਾ ਸੀ, ਰਸਤਾ ਟਰੇਸ ਕੀਤਾ ਸੀ ਵੀ ਕਿੱਥੇ ਜਾ ਕੇ ਉਹ ਅਸੀਂ ਲੋਕਾਂ ਨੂੰ ਪੁੱਛਦੇ ਰਹੇ ਸੀ ਵੀ ਇੱਕ ਬੜਾ ਬਜ਼ੁਰਗ ਜੀ ਸੀ, ਉਹਨੂੰ ਪੁੱਛਿਆ, ਉਹ ਕਹਿੰਦਾ ਆਹੋ ਆਇਆ ਸੀ ਇੱਕ ਸਿੱਖਾਂ ਦਾ ਗੁਰੂ ਹੈਂ। ਅਤੇ ਗੁਰੂ ਸਾਹਿਬ ਜੀ ਨੇ ਪਹਿਲਾਂ ਨਾ ਘੋੜੇ ਆਪਣੇ ਛੱਡ ਦਿੱਤੇ ਅਤੇ ਇਹਨਾਂ ਦੀਆਂ ਫਸਲਾਂ ਜਿਹੜੀਆਂ ਸੀ ਉਹ ਖਾ ਖੂ ਲਈਆਂ ਅਤੇ ਬੜੇ ਕਲਪੇ। ਫਿਰ ਗੁਰੂ ਸਾਹਿਬ ਜੀ ਨੇ ਕਿਹਾ ਵੀ ਇਹ ਗੱਲ ਇਹ ਵੇ ਵੀ ਤੁਸੀਂ ਇੰਝ ਕਰੋ, ਇਹ ਫਿਰ ਉਹ ਸਿੰਘਾਂ ਨੇ ਉਹਨਾਂ ਸੋਧਿਆ ਨਾ ਚੰਗੀ ਤਰ੍ਹਾਂ, ਅਤੇ ਫਿਰ ਉਹ ਗੁਰੂ ਸਾਹਿਬ ਦੇ ਬਣ ਗਏ, ਅਧੀਨ ਹੋ ਗਏ। ਫਿਰ ਉਹ ਗੁਰੂ ਸਾਹਿਬ ਨੇ ਕਿਹਾ ਵੀ ਇੰਝ ਕਰੋ, ਸਾਡੀਆਂ ਗੱਲਾਂ ਆ, ਇੱਕ ਦੋ ਗੱਲਾਂ ਅਸੀਂ ਤੁਹਾਡੇ ਨਾਲ ਕਰਨੀਆਂ ਨੇ। ਇੱਕ ਤਾਂ ਤੁਸੀਂ ਤੰਬਾਕੂ ਨਹੀਂ ਪੀਣਾ, ਹਾਂਜੀ। ਇੱਕ ਦੋ ਗੱਲਾਂ ਹੋਰ ਉਹਨਾਂ ਕਹੀਆਂ ਗੁਰੂ ਸਾਹਿਬ ਜੀ ਨੇ ਹੈਂ। ਅਤੇ ਉਹ ਫਿਰ ਉਹਨਾਂ ਦੀ ਯਾਦ ਵਿੱਚ ਉੱਥੇ ਲੰਗਰ ਲਾਉਂਦੇ ਹੁੰਦੇ ਸੀ। ਅਤੇ ਇੱਕ ਅਸੀਂ ਟਰੇਸ ਕਰ ਰਹੇ ਸੀ ਵੀ ਗੁਰੂ ਸਾਹਿਬ ਜੀ ਕਿੱਥੇ ਕਿੱਥੇ ਹੋਏ ਨੇ। ਫਿਰ ਇੱਕ ਆਣ ਕੇ ਸਾਡਾ ਇਹਦੇ ਸਿਹਤ ਦੇ ਮਹਿਕਮੇ ਵਿੱਚ ਸੀ ਇੱਕ ਸਰਦਾਰ, ਉਹਨੇ ਆਣ ਕੇ ਦੱਸਿਆ ਵੀ ਉੱਥੇ ਉਹ ਲੰਗਰ ਲਾਉਂਦੇ ਨੇ ਗੁਰੂ ਸਾਹਿਬ ਦੇ ਨਿਮਿਤ। ਫਿਰ ਅਸੀਂ ਉੱਥੇ ਗਏ ਉਹਨਾਂ ਕੋਲ ਹੈਂ, ਉਹਨਾਂ ਕੋਲ ਸਾਰਿਆਂ ਕੋਲ ਪੁੱਛਿਆ। ਫਿਰ ਸਾਡੇ ਕੋਲ ਉੱਥੇ ਪਤਾ ਲੱਗ ਗਿਆ ਵੀ ਵਾਕਿਆ ਗੁਰੂ ਸਾਹਿਬ ਜੀ ਇੱਥੇ ਆਏ ਸੀ ਅਤੇ ਉਹਨਾਂ ਦੀ ਯਾਦ ਵਿੱਚ ਇਹ ਫਿਰ ਲੰਗਰ ਲਾਉਂਦੇ ਨੇ। ਅਸੀਂ ਉੱਥੇ ਜਾ ਕੇ ਇਹਨਾਂ ਨੇ ਜਾਣਾ ਸਾਥੀ ਹੋਰਾਂ ਦੇ ਨਾਲ, ਇਹਨਾਂ ਨੇ ਹੈਡ ਮਾਸਟਰ, ਅਤੇ ਅਸੀਂ ਇਲਾਕੇ 'ਚ ਜਾ ਕੇ ਫਿਰਨਾ ਅਤੇ ਕਹਿਣਾ ਭਈ ਦੱਸੋ ਭਈ ਗੁਰੂ ਸਾਹਿਬ ਦੇ ਬਾਰੇ ਕੋਈ ਗੱਲ। ਫਿਰ ਕਿਸੇ ਨੇ ਜਾ ਕੇ ਨਾ ਉਦੋਂ ਇਹ ਅੱਤਵਾਦ ਦਾ ਬੜਾ ਕੰਮ ਸੀ ਅਤੇ ਸਿੱਖ ਨੂੰ ਤਾਂ ਉੱਧਰ ਵੇਖ ਕੇ ਰਾਜੀ ਨਹੀਂ ਸੀ ਹੈਗੇ ਲੋਕ। ਕਿਸੇ ਨੇ ਜਾ ਕੇ ਕਿ ਅਸੀਂ ਇੱਕ ਇੱਦਾਂ ਹੀ ਰਿਸਰਚ ਕਰਨ ਗਏ ਸੀ ਅਤੇ ਕਿਸੇ ਨੇ ਜਾ ਕੇ ਥਾਣੇ ਦੱਸ ਦਿੱਤਾ ਵੀ ਇੱਥੇ ਆਤੰਕਵਾਦੀ ਆਏ ਨੇ। ਉਹਨਾਂ ਕਿਹਾ ਕੌਣ ਕੌਣ ਨੇ? ਕਹਿੰਦਾ ਗਿਆਨੀ ਇੱਥੇ ਦਾ ਗ੍ਰੰਥੀ ਵੀ ਉਹ ਵੀ ਨਾਲ ਹੈ। ਉਹ ਕਹਿੰਦਾ ਫਿਰ ਕੋਈ ਗੱਲ ਨਹੀਂ, ਹੁਣ ਉਹ ਜਾਣਦਾ ਸੀ ਮੈਨੂੰ, ਹਾਂਜੀ। ਉਸ ਤੋਂ ਬਾਅਦ ਅਸੀਂ ਗਏ ਅਤੇ ਉਹਨੇ ਮੈਨੂੰ ਸਿਪਾਹੀ ਭੇਜਿਆ ਅਤੇ ਮੈਨੂੰ ਸੱਦਿਆ। ਮੈਨੂੰ ਕਹਿੰਦਾ ਕੀ ਗੱਲ ਹੈ? ਮੈਂ ਜੀ ਅਸੀਂ ਤਾਂ ਰਿਸਰਚ ਕਰ ਰਹੇ ਹਾਂ ਗੁਰੂ ਸਾਹਿਬ ਦੇ ਬਾਰੇ ਵੀ ਗੁਰੂ ਸਾਹਿਬ ਜੀ ਇੱਥੇ ਆਏ, ਲੜਾਈ ਲੜੀ ਹੈ ਅਤੇ ਉਸ ਬਾਰੇ ਕਰ ਰਹੇ। ਅਤੇ ਇਹ ਮੇਰੇ ਨਾਲ ਜਿਹੜੇ ਨੇ ਇਹ ਹੈਡ ਮਾਸਟਰ ਨੇ ਦੋਵੇਂ, ਇੱਕ ਨੰਗਲ ਦਾ ਅਤੇ ਇੱਕ ਉੱਥੇ ਜਲੰਧਰ ਤੋਂ। ਅਤੇ ਉਹਨਾਂ ਦਾ ਐਡਰੈਸ ਨੋਟ ਕਰ ਲਿਆ ਅਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਨੀ ਸੀ, ਉਹ ਕਰ ਲਈ ਉਹਨਾਂ। ਇਹੋ ਜਿਹੇ ਅਤੇ ਉਦੋਂ ਸਾਡੇ 'ਤੇ ਆਏ ਸੀ, ਮਤਲਬ ਲੋਕ ਜਾਂਦੇ 2-4 ਸਿੱਖ ਜਾਂਦੇ ਸੀ ਨਾ ਜਿਹੜੇ ਕੋਲ ਮੇਰੇ ਕੋਲ, ਉਹਨਾਂ ਨੂੰ ਕਹਿੰਦੇ ਇਹ ਅੱਤਵਾਦੀ ਜਾਂਦੇ ਨੇ। ਇਹ ਫਿਰ ਕੁਛ ਏਟੀ ਸੀ ਅਤੇ ਦੂਜਾ ਹੋਰ ਵੀ ਇੱਕ ਦੋ ਕਹਿਣ ਲੱਗੇ ਯਾਰ ਅਸੀਂ ਨਹੀਂ ਹੁਣ ਆਉਣਾ। ਮੈਂ ਕਿਹਾ ਗੱਲ ਸੁਣੋ, ਇਹ ਤਾਂ ਗੱਲ ਮਾੜੀ ਹੈ ਜੇ ਤੁਸੀਂ ਕਹਿੰਦੇ ਵੀ ਅਸੀਂ ਨਹੀਂ ਆਉਣਾ। ਸਾਡਾ ਵੀ ਜਗ੍ਹਾ ਦੇਖੋ, ਅਸੀਂ ਇੱਥੇ ਇੰਨਾ ਕੁਝ ਹੋ ਗਿਆ, ਸਾੜ ਦਿੱਤਾ ਸਭ ਕੁਝ, ਸਾਡਾ ਸਮਾਨ ਸਾੜ ਦਿੱਤਾ, ਅਤੇ ਫਿਰ ਅਸੀਂ ਇੱਥੇ ਆਣ ਕੇ ਡਟੇ ਹੈਂ। ਅਤੇ ਫਿਰ ਉਹ ਮੰਨ ਕੇ ਕਹਿੰਦੇ ਵਾਕਿਆ ਗੱਲ ਠੀਕ ਹੈ। ਮੈਂ ਤਾਂ ਤੁਸੀਂ ਤਾਂ ਆਉਣਾ ਹੈ ਕਦੀ ਕਦਾਈ, ਜਾਂ ਸਮਾਗਮ 'ਤੇ ਆਉਣਾ ਹੈ, ਜਾਂ ਕਦੀ ਕਦਾਈ ਆਉਣਾ ਹੈ। ਤੁਸੀਂ ਰੋਜ਼ ਥੋੜ੍ਹੇ ਇੱਥੇ ਆਉਣਾ, ਰੋਜ਼ ਤਾਂ ਅਸੀਂ ਰਹਿਣਾ ਨਾ ਜਿਨ੍ਹਾਂ ਨੂੰ ਇਹਨਾਂ ਨਾਲ ਵਾਹ ਪੈਣਾ। ਇਹੋ ਜਿਹੀਆਂ ਗੱਲਾਂ। 84 ਤੋਂ ਬਾਅਦ
ਜਦੋਂ ਗੁਰਦੁਆਰਾ ਸਾਹਿਬ ਸਾੜਤਾ ਸੀਗਾ ਉਸ ਤੋਂ ਬਾਅਦ ਜਿੰਨੇ ਚਿਰ ਤੁਸੀਂ ਉੱਥੇ ਰਹੇ ਆ ਸ਼ਮਸ਼ਾਨ ਘਾਟ ਦਾ ਰੌਲਾ ਪਿਆ ਕਿ ਨਹੀਂ ਫਿਰ ਨਹੀਂ ਪਿਆ। ਮੈਂ ਲੱਗ ਨਹੀਂ ਆਉਂਦਾ ਉਹਨਾਂ ਨੂੰ ਉੱਥੇ। ਹੁਣ ਇਹ ਜਿਹੜੇ ਨਾ ਇਹ ਜਿਹੜੇ ਮੌਜੂਦਾ ਗ੍ਰੰਥੀ ਰਹੇ ਨੇ, ਹੁਣ ਇਹ ਇੰਨੀ ਜਿੰਨੀ ਅਸੀਂ ਸਿਰਦਰਦੀ ਲੈਂਦੇ ਸੀ ਨਾ ਉਨੀ ਕੋਈ ਦਰਦੀ ਨਹੀਂ ਲੈਂਦਾ। ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਇਹ ਦੱਸੋ, ਅਸੀਂ ਉੱਥੇ ਜਿਹੜੀ ਗੁਰਦੁਆਰੇ ਦੀ ਜ਼ਮੀਨ ਸੀ ਨਾ ਉਸ 'ਤੇ ਅਸੀਂ ਲਾਗੇ ਨਹੀਂ ਸੀ ਕਿਸੇ ਨੂੰ ਆਉਣ ਦਿੱਤੇ। ਇਹ ਇੱਥੇ ਗੁਆਂਢੀ ਜਿਹੜੇ ਸੀ ਸਾਡੇ ਆ ਇੱਥੇ ਦੀਵਾਨ ਸਿੰਘ ਚੰਦ ਦਾ ਹੈਗਾ ਉਹਨਾਂ ਨਾਲ ਰਲ ਮਿਲ ਕੇ ਬਹਿੰਦੇ ਨੇ, ਅਤੇ ਉਹ ਗੁਰਦੁਆਰੇ ਦੇ ਬਿਲਕੁਲ ਬਰਖਲਾਫ ਸੀ, ਐਂਟੀ ਸੀ ਬਿਲਕੁਲ। ਇੱਦਾਂ ਜਦੋਂ ਅਸੀਂ ਉਹ ਸ਼ਮਸ਼ਾਨ ਘਾਟ ਢਾਣ ਗਏ ਆ ਨਾ, ਉਹਨੂੰ ਫਿਰ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੂੰ ਮੈਂਬਰ ਨੂੰ ਜੋਗਿੰਦਰ ਸਿੰਘ ਨੂੰ, ਮੈਂ ਕਿਹਾ ਇਹਨੂੰ ਜਰਾ ਸੋਧ ਲਿਆਓ ਜਾ ਕੇ ਹੈਂ। ਇਹ ਗਏ ਹੁਣ, ਉਹ ਕਹਿੰਦੇ ਗੱਲ ਸੁਣ, ਇਹ ਸ਼ਮਸ਼ਾਨ ਘਾਟ ਅਸੀਂ ਢਾਇਆ, ਜੇ ਕਿਸੇ ਨੇ ਇਹ ਸਾਡੇ ਗ੍ਰੰਥੀ ਵੱਲ ਉਂਗਲ ਵੀ ਕੀਤੀ ਨਾ ਅਤੇ ਇਹ ਗੋਲੀਆਂ ਨਾਲ ਭੁੰਨ ਦਿਆਂਗੇ ਤੁਹਾਨੂੰ। ਇਹ ਕੰਮਦੇ ਸੀ ਜਾ ਕੇ। ਅਸੀਂ 1984 ਬਾਰੇ ਜਾਣਨ ਦੇ ਲਈ ਕਿਹੜੀਆਂ ਕਿਤਾਬਾਂ ਪੜ੍ਹੀਏ? ਅੱਜ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ 1984 ਬਾਰੇ ਜਾਣਨ ਸਮਝਣ ਦੀ ਖਿੱਚ ਬਹੁਤ ਜ਼ਿਆਦਾ ਹੈ। ਅਦਾਰਾ ਸਿੱਖ ਸਿਆਸਤ ਤੱਕ ਕਈ ਨੌਜਵਾਨਾਂ ਵੱਲੋਂ ਪਹੁੰਚ ਕੀਤੀ ਜਾਂਦੀ ਰਹੀ ਹੈ ਕਿ 1984 ਬਾਰੇ ਕਿਹੜੀਆਂ ਕਿਤਾਬਾਂ ਪੜ੍ਹੀਏ। 1984 ਇੰਨਾ ਵਿਆਪਕ ਵਰਤਾਰਾ ਸੀ ਕਿ ਇਹਦੇ ਬਾਰੇ ਸਮੁੱਚੇ ਤੱਥ ਅਤੇ ਸਮਝ ਕਿਸੇ ਇੱਕ ਲਿਖਤ ਵਿੱਚ ਨਹੀਂ ਸਮਾ ਸਕਦੇ। ਅਸੀਂ ਪਾਠਕਾਂ ਦੀ ਸਹੂਲਤ ਲਈ 1984 ਬਾਰੇ ਕੁਝ ਮੁੱਢਲੀਆਂ ਅਤੇ ਅਹਿਮ ਕਿਤਾਬਾਂ ਦਾ ਜੁੱਟ ਇਕੱਠਾ ਕੀਤਾ। ਇਹ ਕਿਤਾਬਾਂ 1984 ਨਾਲ ਜੁੜੇ ਵੱਖ-ਵੱਖ ਘਟਨਾਵਾਂ ਤੇ ਵਰਤਾਰਿਆਂ ਬਾਰੇ ਵੱਖ-ਵੱਖ ਨਜ਼ਰੀਏ ਤੋਂ ਲਿਖੀਆਂ ਗਈਆਂ ਨੇ। ਇਹ ਕਿਤਾਬਾਂ ਸਿੱਖ ਸਿਆਸਤ ਰਾਹੀਂ ਦੁਨੀਆ ਭਰ ਵਿੱਚ ਕਿਤੇ ਵੀ ਮੰਗਵਾਈਆਂ ਜਾ ਸਕਦੀਆਂ ਨੇ। ਕਿਤਾਬਾਂ ਮੰਗਵਾਉਣ ਦੇ ਲਈ ਤੁਸੀਂ ਸਾਨੂੰ WhatsApp ਤੇ ਸੁਨੇਹਾ ਭੇਜੋ 99682 25990 89682 25990।